जस्ट टीवी देख रहे हो तुसी, मैं के पी सिंह तुहाडा सब दा अज दा मुद्दा विच स्वागत करता है। 9 नवंबर 2019 यो तारीख सी जिस दिन करतारपुर लांका कई दहाकियां दी अरदासां तो बाद खुल्लिया। ते जे 9 नवंबर 2020 तक गिनीए तां तकरीबन 15 मार्च तक 128 दिन करतारपुर लांका खुल्लिया रहा। 16 मार्च नूं कोरोना काल दे विचाले ये लांका बंद कर दिता गया। हुण तक ये लांका बंद है। इस दे विचाले बहुत कुछ होया। पासपोर्ट दी जिहड़ी शर्त है उस ते सवाल उठे, सर्विस फीस ते सवाल उठे, करतारपुर लांघे जरिए जिहड़ी चैकिंग हुंदी है उस ते सवाल उठे, उत्थों जिहड़े शरधालू जांदे सी वापस हुंदे सी उहनां दे सवाल चुके गए, बहुत कुछ होया। हुण एक नवां होया, नवां यह होया कि जदों करतारपुर जिहड़ा श्री दरबार साहब गुरद्वारा साहब आ उत्थे उहदा जिहड़ा प्रबंधन है, उहदा रख रखाव है, वह ETPB नूं देण ते सवाल उठने शुरू हो गए। यह चिट्ठी है जिहड़ी ETPB लई जारी की गई पाकिस्तान, इस ते सवाल उठे है। तो हुण गल है जिहड़ी सम्मन तक पहुँच गई है। दोनों मुल्कां ने आपदे आपदे देशों के जिहड़े इन्हां दे नुमाइंदे हैगे आ उहनां नूं सम्मन कीते आ। ये पाकिस्तान की इस्लामाबाद की चिट्ठी जी सम्मन हो सारे डॉक्यूमेंट साढ़े को है। इस सब के विचाले बहुत सारे सवाल ये है कि हुण लांघा मुड़ खुलेगा कि नहीं खुलेगा। जो ये सवाल आता तो फिर सवाल बहुत सारे उठते हैं कि लांघा खुलेगा तो कदों खुलेगा, तो किहड़ियां शर्तां नवीं लग जाएंगी, तो किहड़ियां शर्तां ते रायतां दित्तियां जाएंगी। पर हुण वड्डा सवाल इक्को सी पुछा गया इहदा मुद्दा विच, करतारपुर लांघे का 1 साल सियासत चल रही है किहड़ी चाल। अज का मुद्दा विच तुहानू पॉइंटर दस दिए फटाफट जिन्हां ते असी चर्चा करनी आ, मेहमान भी साडे नाल मौजूद होण कि करतारपुर लांघा खुलन तो हुण तक तो हर हालात ते असी चर्चा करन जा रहे हैं। कोशिश करांगे कि कला कला पॉइंट तुहानू क्लीयर कर दईए। सुरखियां विच रिहा भारत चों संगत की घट हाज़री का मुद्दा, जिहड़ी हाज़री है जिहड़ी संगत की ज़्यादा नहीं रही, यह भी मुद्दा चर्चा में रहा। कोरोना काल में बंद किया लांघा मुड़ खोलन की मंग होर तेज़ हो गई है, क्योंकि 551वां प्रकाश पुरब बाबे नानक दा आना तो उदों संगतां ने जाना, तो उसकी मंग तेज़ हो गई है। पाकिस्तान वालों लांघा खोलन का कई बार दावा किया गया। इस दावे के विचाले भारत सरकार ने की जवाब दिए है उस पर भी चर्चा करनी पड़ती है। गुरुद्वारा करतारपुर साहब जो दरबार साहब है उनके प्रबंधन से भी सियासत अपी हुई है। ETPB प्रबंधन से भारत सरकार ने भी इतराज़ जताया। ETPB यानी एविकुई ट्रस्ट प्रॉपर्टी बोर्ड है, उस ते सवाल उठते पे है कि गैर सिखा नूं लाता, ये बहुत सारे सवाल है, इहदा सच भी असीं दसांगे। 9 नवंबर नूं लांघे दा 1 साल पूरा हो जाएगा। 551वें गुरपुरब दीआं तैयारियां चल रही, दोहां मुल्कां विच लांघे नाल संबंध कई प्रोजैक्ट आ जिवें दूरे आ, भारत वालों बहुत प्रोजैक्ट आ जिहड़े तकरीबन पूरे कर ले गए, जिस तरीके नाल सारा कुछ दस्सिया गया रिपोर्ट हो रही है। पर उधर पाकिस्तान वाले पास जिहड़े ब्रिज का काम हैगा वह फिलहाल अधूरा हैगा। 27 अगस्त नूं आखिरी मीटिंग हुई सी, टैक्नीकल मीटिंग दोनों मुल्कां दे दरम्यान, उस तों बाद हुण तिकर कोई मीटिंग नहीं होगी। इस सब ते चर्चा करने के लिए साढ़े नाल खास मेहमान मौजूद होंगे, मालविंदर सिंह माली। मालविंदर सिंह माली नूं तुसीं सोशल वर्क के तौर पर जानते हो, पोलीटिकल कमेंटेटर के तौर पर जानते हो। मालविंदर सिंह माली अपनी बेबाक टिप्पणियां रही जाने जाते हैं। तो जो करतारपुर लांघे तो असं पहला भी चर्चा करते, अक्सर साडे डिबेट शो में भी पार्टीसपेट करते, अक्सर अखबारों में भी ये बहुत साल पहला लिखते रहे हैं। तो इन्हों सारी स्थिति का पता है, तो जिहड़ा सिख ते गैर सिख वाला सवाल खड़ा किया जाता उस बारे बेहतर तरीके सानू दस सकते हैं। मालविंदर सिंह माली, तुहाडा बहुत स्वागत है सर। सत श्री अकाल KP जी। सत श्री अकाल, धन्यवाद तुहाडा जी, बहुत बहुत। माली साहब, पहला सवाल तो यही करूँगा जो संगत नाल जुड़िया हुआ, संगत जो सवाल करती पी है कि 1 साल के जो मैं तुम दस्या कि तकरीबन 128 दिन 9 नवंबर 2020 तक जो असी मान के चलीए तो 128 दिन लांघा खुलिया। इस तो पहला जो चर्चा होंदी सी उदो तुसीं भी कहिंदे हुंदे सीगे कि लांघे नूं बहाने जरिए बंद किया जाऊगा, सा करोना बहाना है जां कोई होर बहाना? नहीं देखो, जिवें लांघा खुल्लिया उस समय के हालात बारे जे आप मुड़ के वेखीए वह भी अपने आप च एक इतिहास आ कि भारत सरकार नूं इह लांघा खोलना पिया, उन्हां दा चित राजी नहीं सी इस गल दे लई। जिवें सारी उस मौके सियासत पखी, जिवें नवजोत सिंह सिद्धू नूं नैशनल मीडिया ने
ਤੇ ਪੰਜਾਬ ਦੇ ਸਿਆਸਤਦਾਨਾਂ ਨੇ ਨਿਸ਼ਾਨਾ ਬਣਾਇਆ, ਪਾਕਿਸਤਾਨ ਨੂੰ ਇੱਕ ਦੁਸ਼ਮਣ ਦੇਸ਼ ਵਜੋਂ ਬਾਰ ਬਾਰ ਪ੍ਰੋਜੈਕਟ ਕੀਤਾ। ਸੋ ਉਹ ਜਿਹੜੀ ਸਿਆਸਤ ਸੀ ਉਦੋਂ ਵੀ ਇਹ ਦੱਸ ਰਹੀ ਸੀ ਵੀ ਇਹ ਕਰਤਾਰਪੁਰ ਦਾ ਲਾਂਘਾ ਨਾ ਜੀ, ਜਿਹੜਾ ਇਹ ਭਾਰਤੀ ਰਾਸ਼ਟਰਵਾਦ ਆ ਜਿਹੜਾ ਉਹ ਸੋਚ ਆ ਉਹਦੇ ਗਲ ਦੀ ਹੱਡੀ ਬਣਿਆ ਹੋਇਆ। ਇਸੇ ਕਰਕੇ ਆਪਾਂ ਉਦੋਂ ਇਹ ਗੱਲਾਂ ਕਰ ਰਹੇ ਸੀ ਵੀ ਕੱਟਾ ਲਾ ਰਹੇ ਨੇ, ਇਹ ਖੁੱਲੇ ਲਾਂਘੇ ਨੂੰ ਇੱਕ ਹਿਸਾਬ ਨਾਲ ਬੰਦ ਲਾਂਘੇ ਵਜੋਂ ਵਿੱਚ ਕਿਉਂ ਤਬਦੀਲ ਕਰ ਰਹੇ ਨੇ, ਇਹਨਾਂ ਸ਼ਰਤਾਂ ਦੀ ਕੀ ਜ਼ਰੂਰਤ ਆ। ਉਦੋਂ ਇਹ ਗੱਲਾਂ ਆ ਰਹੀਆਂ ਸੀ, ਪਰ ਕਿਉਂਕਿ ਦੇਖੋ ਜੀ ਕਰੋਨਾ ਮਹਾਮਾਰੀ ਆਈ ਆ, ਇਹਦੇ ਬਾਰੇ ਵੀ ਬਹੁਤ ਵੱਡੇ ਮਤਭੇਦ ਨੇ, ਵਿਗਿਆਨੀਆਂ 'ਚ ਵੀ ਮਤਭੇਦ ਨੇ, ਸਿਆਸਤਦਾਨਾਂ 'ਚ ਵੀ ਮਤਭੇਦ ਨੇ। ਤੇ ਕਿਹਾ ਇਹ ਜਾਂਦਾ ਕਿ ਕਰੋਨਾ ਨੂੰ ਬਹਾਨਾ ਬਣਾ ਕੇ ਜਿਹੜੀਆਂ ਸਥਾਪਤੀ ਆ ਹਾਕਮ ਜਮਾਤਾਂ ਨੇ, ਸਰਕਾਰਾਂ ਨੇ, ਉਹਨਾਂ ਨੇ ਕਰੋਨਾ ਨੂੰ ਆਪਣੇ ਪਾਪ ਧੋਣ ਲਈ ਗੰਗਾ ਬਣਾ ਲਿਆ, ਉਹਨਾਂ ਨੇ ਇਹਨੂੰ ਦਹਿਸ਼ਤ ਡਰ ਦਾ ਵਾਤਾਵਰਨ ਬਣਾਉਣ ਲਈ ਬਹਾਨੇ ਵਜੋਂ ਵਰਤਿਆ। ਇਹ ਵੀ ਇੱਕ ਵਿਚਾਰ ਕਰੋਨਾ ਦੇ ਬਾਰੇ ਹੈ, ਪਰ ਕਿਉਂਕਿ ਇਹ ਸਾਰੇ ਮੁਲਕਾਂ ਦੇ ਵਿੱਚ ਲਾਗੂ ਹੋਇਆ, ਭਾਰਤ ਦੇ ਵਿੱਚ ਵੀ ਲਾਗੂ ਹੋਇਆ, ਇਸ ਕਰਕੇ ਇਹ ਤਾਂ ਨਹੀਂ ਮੈਂ ਕਹਿ ਸਕਦਾ ਜਾਂ ਮੈਨੂੰ ਵਾਜਬ ਨਹੀਂ ਲੱਗਦਾ ਵੀ ਉਦੋਂ ਜਿਹੜਾ ਬੰਦ ਕੀਤਾ ਉਦੋਂ ਬਹਾਨਾ ਸੀ ਕਰੋਨਾ ਦਾ, ਕਿਉਂਕਿ ਗੁਰਦੁਆਰੇ ਵੀ ਬੰਦ ਸੀ ਜੀ, ਧਾਰਮਿਕ ਸਥਾਨ। ਚਲੋ ਮਾਲੀ ਸਾਹਿਬ, ਤੁਸੀਂ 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 ਇਹ ਕਹਿ ਰਹੇ ਹੋ ਕਿ ਉਦੋਂ ਤਾਂ ਨਹੀਂ ਮੈਂ ਕਹਿ ਸਕਦਾ ਬਹਾਨਾ ਸੀ, ਅੱਜ ਬਹਾਨਾ ਹੈ? ਅੱਜ ਬਿਲਕੁਲ ਆ, ਅੱਜ ਜਦੋਂ ਦੁਨੀਆ 'ਚ ਸਾਰਾ ਕੁਛ ਖੁੱਲ੍ਹ ਰਿਹਾ, ਭਾਰਤ ਦੇ ਵਿੱਚ ਸਾਰਾ ਕੁਛ ਖੁੱਲ੍ਹਾ, ਲੱਖਾਂ ਕਿਸਾਨ ਆ ਜਿਹੜੇ ਸੜਕਾਂ 'ਤੇ ਨੇ, ਸਿਆਸੀ ਪਾਰਟੀਆਂ ਰੈਲੀਆਂ ਕਰ ਰਹੀਆਂ ਨੇ, ਸਾਰਾ ਕੁਛ ਜਦੋਂ ਖੁੱਲ੍ਹਾ ਉਦੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਖੋਲ੍ਹਣ ਵੱਲ ਧਿਆਨ ਨਾ ਦੇਣਾ, ਵਾਰ ਵਾਰ ਮੰਗ ਕਰਨ 'ਤੇ ਲੋਕਾਂ ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਪਾਕਿਸਤਾਨ ਸਰਕਾਰ ਵੱਲੋਂ ਵੀ ਕੋਈ ਧਿਆਨ ਨਾ ਦੇਣਾ। ਇਹ ਹੁਣ ਸਾਬਤ ਜ਼ਰੂਰ ਕਰ ਰਿਹਾ ਕਿ ਇਸ ਨੂੰ ਬੰਦ ਕਿੰਨਾ ਕੁ ਚਿਰ ਹੋਰ ਰੱਖ ਸਕਦੇ। ਦੇਖੋ ਖੋਲ੍ਹਣਾ ਤਾਂ ਪੈਣਾ, ਬਹਾਨੇ ਜਿਹੜੇ ਬਣਾ ਰਹੇ ਨੇ ਚੱਲਣੇ ਨਹੀਂ, ਪਰ ਇਹਨੂੰ ਲਮਕਾ ਜ਼ਰੂਰ ਰਹੇ ਨੇ। ਜਿਹੜੀ ਸਭ ਤੋਂ ਮਾੜੀ ਗੱਲ ਇਹ ਆ, 9 ਨਵੰਬਰ ਦਾ ਦਿਨ ਇਤਿਹਾਸ 'ਚ ਉਹ ਦਿਨ ਆ ਜਦੋਂ ਬਰਲਿਨ ਦੀ ਦੀਵਾਰ ਟੁੱਟੀ ਸੀ। ਸਾਡੇ ਲਈ ਕਰਤਾਰਪੁਰ ਦਾ ਲਾਂਘਾ ਸਿਰਫ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਤੱਕ ਸੀਮਤ ਨਹੀਂ, ਭਾਰਤ ਲਈ ਇਹਦਾ ਮਕਸਦ ਹੋਰ ਹੋ ਸਕਦਾ। ਸਾਡੇ ਲਈ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਲਾਂਘਾ ਜਿਹੜਾ ਸਾਡਾ ਦੇਸ਼ 1849 'ਚ ਗੁਲਾਮ ਬਣਾਇਆ ਸੀ, ਤੇ ਫਿਰ ਜਦੋਂ ਭਾਰਤ ਤੇ ਪਾਕਿਸਤਾਨ ਬਣਾਉਣ ਲਈ ਜਿਹੜੇ ਦੇਸ਼ ਪੰਜਾਬ ਦੀ ਵੰਡ ਕੀਤੀ ਸੀ, ਸਾਡਾ ਉਹ ਦੋਹਾਂ ਪੰਜਾਬਾਂ 'ਚ ਆਪਸੀ ਸਾਂਝ ਨੂੰ ਵਧਾਉਣ ਦਾ ਏਜੰਡਾ, ਸਾਡਾ ਆਪਸੀ ਸੱਭਿਆਚਾਰਕ, ਆਪਸੀ ਪਿਆਰ, ਆਪਸੀ ਅਮਨ, ਆਪਸੀ ਸ਼ਾਂਤੀ। ਕਿਉਂਕਿ ਜਿਹੜੀ ਸਾਡੀ ਸਿੱਖਾਂ ਦੀ ਵਿਰਾਸਤ ਜੇ ਆਪਾਂ ਕਹਿ ਲਈਏ, ਪੰਜਾਬੀਆਂ ਦੀ ਜੋ ਵਿਰਾਸਤ ਆਪਾਂ ਕਹਿ ਲਈਏ, ਉਹ 80% ਪਾਕਿਸਤਾਨ ਦੇ ਵਿੱਚ ਆ ਸਾਡੀ ਵਿਰਾਸਤ, ਜਿੱਥੇ ਸਾਡਾ ਇਤਿਹਾਸ ਸਿਰਜਿਆ ਗਿਆ, ਜਿੱਥੇ ਸਾਡੀਆਂ ਕਦਰਾਂ ਕੀਮਤਾਂ ਘੜੀਆਂ ਗਈਆਂ ਨੇ। ਸੋ ਸਾਡੇ ਲਈ ਇਹਦਾ ਬਹੁਤ ਵੱਡਾ ਅਰਥ ਬਣਦਾ। ਇਸ ਲਈ ਸਾਡੇ ਲਈ ਤੱਦੀ ਦਾ ਵੀ ਮਸਲਾ ਇਹ ਆ ਕਿ ਇਹ ਲਾਂਘਾ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ, ਤਾਂ ਕਿ ਜਿਹੜੀਆਂ ਅਮਨ ਨੂੰ ਲਾਂਬੂ ਲਾਉਣ ਵਾਲੀਆਂ ਸ਼ਕਤੀਆਂ ਨੇ, ਜਿਹੜੀਆਂ ਦੋਹਾਂ ਦੇਸ਼ਾਂ 'ਚ ਨਫ਼ਰਤ ਤੇ ਕੜੱਤਣ ਭਰਨ ਵਾਲੀਆਂ ਸ਼ਕਤੀਆਂ ਨੇ, ਉਹਨਾਂ ਦੀ ਕੋਸ਼ਿਸ਼ਾਂ ਨੂੰ ਠੱਲ ਪਵੇ, ਦੋਹਾਂ ਦੇਸ਼ਾਂ 'ਚ ਆਪਸੀ ਅਮਨ ਭਾਈਚਾਰਾ, ਜੋ ਨਵਜੋਤ ਸਿੰਘ ਸਿੱਧੂ ਨੇ ਸੰਦੇਸ਼ ਦਿੱਤਾ ਸੀ, ਉਸ ਮੌਕੇ ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ, ਉਹੀ ਸੰਦੇਸ਼ ਆ ਜਿਹੜਾ ਉਹ ਰੂਪਮਾਨ ਕਰਨ ਲਈ ਇਹ ਲਾਂਘਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ। ਪੰਜਾਬ ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਨੂੰ ਇਸ ਲਈ ਜ਼ੋਰਦਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਚਲੋ ਮੈਂ ਮਾਲੀ ਸਾਹਿਬ ਇੱਕ ਛੋਟਾ ਜਿਹਾ ਵਕਫਾ ਲੈ ਕੇ ਤੁਹਾਡੇ ਕੋਲ ਵਾਪਸ ਆਊਂਗਾ। ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜਾ ਸੁਨੇਹਾ ਦਿੱਤਾ ਸੀ ਨਵਜੋਤ ਸਿੰਘ ਸਿੱਧੂ ਦਾ ਵਾਰ ਵਾਰ ਜ਼ਿਕਰ ਕਰ ਰਿਹਾ, ਉਸ ਸੁਨੇਹੇ 'ਤੇ ਵੀ ਉਦੋਂ ਵੀ ਸਿਆਸਤ ਹੋਈ ਸੀ ਬਹੁਤ, ਅਤੇ ਅੱਜ ਵੀ ਸਿਆਸਤ ਹੋ ਰਹੀ ਹੈ। ਅੱਜ ਸਿਆਸਤ ਇਸ ਗੱਲ 'ਤੇ ਹੋ ਰਹੀ ਹੈ ਕਿ ਜਿਹੜਾ ਸਾਂਭ ਸੰਭਾਲ ਦਾ ਕੰਮ ਹੈ ਤੁਸੀਂ ਕਿਹਨੂੰ ਦੇ ਤਾ, ਉਹਦੇ ਵਿੱਚ ਕੋਈ ਸਿੱਖ ਨਹੀਂ ਹੈਗਾ। ਇਸ 'ਤੇ ਇੱਕ ਦੂਜੇ ਨੂੰ ਸੰਮਨ ਵੀ ਕੀਤੇ ਜਾ ਰਹੇ ਆ, ਪਰ ਸਵਾਲ ਇਹ ਹੈਗਾ ਕਿ ਅਸਲ ਮੁੱਦੇ ਨੂੰ ਕਿਤੇ ਪਾਸੇ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਪਰ ਅਸੀਂ ਅੱਜ ਦਾ ਮੁੱਦਾ ਵਿੱਚ ਉਸੇ ਮੁੱਦੇ 'ਤੇ ਫੋਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਮੁੱਦੇ 'ਤੇ ਅਸਲ ਵਿੱਚ ਫੋਕਸ ਹੋਣਾ ਚਾਹੀਦਾ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਸਵਾਲ ਜਵਾਬ ਹੋਣਗੇ ਜ਼ਰੂਰ। ਮਾਲੀ ਸਾਹਿਬ, ਜਿਹੜੀ ਗੱਲ ਮੈਂ ਕਰ ਰਿਹਾ ਸੀ ETPB ਦੀ, ਔਕਾਫ ਬੋਰਡ ਦੀ, ਸਰ ਸਵਾਲ ਇਹ ਹੈ ਮਾਲੀ ਸਾਹਿਬ ਕਿ ਦੋਨੋਂ ਮੁਲਕ ਇੱਕ ਦੂਜੇ ਦੇ ਉੱਥੇ ਜਿਹੜੇ ਅਫਸਰ ਬੈਠੇ ਉਹਨਾਂ ਨੂੰ ਸੰਮਨ ਕਰ ਰਹੇ ਹੈ, ਇਹ ਕਹਿ ਰਿਹਾ ਕਿ ਪ੍ਰੋਪੇਗੰਡਾ ਚਲਾਇਆ ਜਾ ਰਿਹਾ, ਫਾਲਸ ਇਨਫੋਰਮੇਸ਼ਨ ਆ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ, ਮਾਲੀ ਸਾਹਿਬ ਇਸ ਦਾ ਆਧਾਰ ਕੀ ਹੈਗਾ, ਇਸ ਦਾ ਸੱਚ ਕੀ ਹੈਗਾ? ਇੱਥੇ SGPC ਸਰ ਸਵਾਲ ਚੁੱਕਦੀ ਹੈ ਕਿ ਸਿੱਖ ਰਹਿਤ ਮਰਿਆਦਾ ਜਿਹੜੀ ਉਹਨੂੰ ਖਤਰਾ ਹੈਗਾ, DSGMC ਸਵਾਲ ਚੁੱਕਦੀ ਹੈ ਕਿ ਮੰਦਭਾਗਾ ਫੈਸਲਾ ਹੈ, ਉਧਰੋਂ PSGPC ਇਹ ਸਵਾਲ ਵਾਪਸ ਕਰਦੀ ਹੈ ਕਿ ਭੰਡੀ ਪ੍ਰਚਾਰ ਬੰਦ ਕਰੋ। ਮਾਲੀ ਸਾਹਿਬ, KP ਦੀ ਗੱਲ ਇਹ ਆ, ਦੇਖੋ ਦੋਹਾਂ ਮੁਲਕਾਂ ਦੇ ਆਪੋ ਆਪਣੇ ਕਾਨੂੰਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1925 ਦੇ ਗੁਰਦੁਆਰਾ ਐਕਟ ਰਾਹੀਂ ਬਣੀ ਆ,
ਉਹਦੇ ਵਿੱਚ ਵੀ ਬਹੁਤ ਮੱਦਾਂ ਇਹ ਨੇ ਵੀ ਚੋਣਾਂ ਕਦੋਂ ਹੋਣਗੀਆਂ, ਕੌਣ ਕਰਵਾਊ ਇਜਲਾਸ ਦੀ ਪਹਿਲੀ ਪ੍ਰਧਾਨਗੀ, ਡੀਸੀ ਕਰੂਗਾ। ਇਸੇ ਤਰ੍ਹਾਂ 1973 ਦਾ ਐਕਟ ਆ ਜਿਹਦੇ ਵਿੱਚ ਦਿੱਲੀ ਗੁਰਦੁਆਰਾ ਕਮੇਟੀ ਬਣੀ ਹੋਈ ਆ। ਪਾਕਿਸਤਾਨ ਨੇ ਆਪਣੇ ਨਿਯਮਾਂ ਅਨੁਸਾਰ ਉੱਥੇ ਸਿੱਖਾਂ ਦੀ ਨੁਮਾਇੰਦਾ ਇੱਕ ਜਥੇਬੰਦੀ ਬਣਾਈ ਹੋਈ ਆ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹ ਹੋਰ ਵਧੀਆ ਬਣ ਸਕਦੀ ਆ, ਹੋਰ ਕਾਨੂੰਨ ਝੱਕੀ ਸਕਦੀਆਂ ਨੇ, ਇਹਦੇ ਬਾਰੇ ਤੁਹਾਡੇ ਵਿਚਾਰ ਹੋ ਸਕਦੇ ਨੇ। ਪਰ ਗੁਰਦੁਆਰਿਆਂ ਦਾ ਜਿਹੜਾ ਧਾਰਮਿਕ ਪ੍ਰਬੰਧ ਆ ਉੱਥੋਂ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ, ਤੇ ਜੋ ਸਿੱਖ ਪੰਥ ਦੀ ਪ੍ਰਵਾਨਤ ਰਹਿਤ ਮਰਿਆਦਾ ਜਿਹਦੀਆਂ ਪੰਜਾਬ 'ਚ ਵੱਡੇ ਪੱਧਰ 'ਤੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਡੇਰਾਵਾਦ ਕੋਈ ਨਹੀਂ ਮੰਨ ਰਿਹਾ, ਪਾਕਿਸਤਾਨ ਵਾਲੇ ਨਾਨਕ ਸ਼ਾਹੀ ਮੂਲ ਕੈਲੰਡਰ ਨੂੰ ਵੀ ਮੰਨ ਰਹੇ ਨੇ, ਉਹਦੇ ਅਨੁਸਾਰ ਕੋਈ ਧਾਰਮਿਕ ਮਰਿਆਦਾ ਜਿਹੜੀ ਗੁਰਦੁਆਰਿਆਂ ਦੇ ਵਿੱਚ ਉਹ ਵੀ ਨਿਭਾ ਰਹੇ ਨੇ। ਹਾਂ, ਕਿਉਂਕਿ ਇੱਕ ਮੁਲਕ ਆ ਪਾਕਿਸਤਾਨ, ਮੁਲਕ ਆ ਮੁਸਲਮਾਨਾਂ ਦਾ, ਇੱਕ ਹਿਸਾਬ ਨਾਲ ਦੇਸ਼ ਆ, ਉਹਨਾਂ ਦਾ ਜਿਹੜਾ ਪ੍ਰਬੰਧਕੀ ਸਿਸਟਮ ਆ ਉਹ ਵੱਖਰਾ। ਹੁਣ ਤੁਸੀਂ ਇੱਕ ਗੁਰਦੁਆਰੇ ਦੇ ਆਲੇ ਦੁਆਲੇ ਵਿਕਾਸ ਕਰਨਾ, ਉਹਨਾਂ ਨੇ ਇੱਕ ਨਨਕਾਣਾ ਸਾਹਿਬ ਨੂੰ ਵਰਲਡ ਦੀ ਜਾਂ ਇੱਕ ਟੂਰਿਸਟ ਹੱਦ, ਰਿਲੀਜੀਅਸ ਜਿਹਨੂੰ ਧਾਰਮਿਕ ਸੈਰ ਸਪਾਟੇ ਦਾ ਕੇਂਦਰ ਬਣਾਉਣ ਦਾ ਏਜੰਡਾ ਸਰਕਾਰ ਦਾ, ਉਹਨੂੰ ਡਿਵੈਲਪ ਕਰਨ ਖਾਤਰ ਉਹ ਫੈਸਲੇ ਲੈ ਰਹੇ ਨੇ ਕੁਛ, ਅਸੀਂ ਨਹੀਂ ਇਹ ਕੀਤਾ ਜੀ। ਦਰਬਾਰ ਸਾਹਿਬ ਦੇ ਆਲੇ ਦੁਆਲੇ ਗਲਿਆਰਾ ਸ਼੍ਰੋਮਣੀ ਕਮੇਟੀ ਨੇ ਬਣਾਇਆ, ਅਨੰਦਪੁਰ ਸਾਹਿਬ ਦੇ ਵਿਕਾਸ ਲਈ ਜਿਹੜੀ ਬਣੀ ਸੀ ਕਮੇਟੀ ਉਹ ਸਰਕਾਰ ਨੇ ਨਹੀਂ ਬਣਾਈ। ਸੋ ਇਸ ਕਰਕੇ ਇਹ ਤਾਂ ਉਹ ਕਹਿੰਦੇ ਨੇ ਜਿਵੇਂ ਖਾਂਦੇ ਦੀ ਦਾੜੀ ਹਿਲਦੀ ਆ, ਅਸਲ ਸਮੱਸਿਆ ਜਿਹੜੀ ਮੈਂ ਤੁਹਾਨੂੰ ਇਹ ਕਿਹਾ ਇਹ ਬਿਲਕੁਲ ਸਾਰੇ ਬਹਾਨੇ ਨੇ। ਪਾਕਿਸਤਾਨ ਦੇ ਵਿੱਚ ਘੱਟ ਗਿਣਤੀਆਂ ਨੂੰ ਸਮੱਸਿਆਵਾਂ ਹੈਗੀਆਂ ਨੇ, ਸਿੱਖਾਂ ਨੂੰ ਵੀ ਨੇ, ਹੋਰਾਂ ਨੂੰ ਵੀ ਨੇ, ਸਾਡੇ ਮੁਲਕ 'ਚ ਉਦੋਂ ਵੀ ਵੱਡੀਆਂ ਨੇ, ਇਹ 'ਚ ਕੋਈ ਰੌਲਾ ਨਹੀਂ, ਇਹ ਤੇ ਮਤਭੇਦ ਵੀ ਹੋ ਸਕਦੇ ਆ, ਪਰ ਇੱਕ ਦੂਜੇ ਦੇਸ਼ ਦੇ ਫੈਸਲਿਆਂ ਦੀ ਕਦਰ ਕਰਨੀ ਸਾਨੂੰ ਵੀ ਸਿੱਖਣੀ ਚਾਹੀਦੀ ਹੈ ਨਾ ਜੀ। ਉਹਨਾਂ ਦੀ ਸ਼੍ਰੋਮਣੀ ਕਮੇਟੀ 'ਚ ਕਿਹੜਾ ਮੈਂਬਰ ਹੋਵੇ, ਕਿਹੜਾ ਨਾ ਹੋਵੇ, ਆ ਹੋਵੇ ਨਾ ਹੋਵੇ, ਤੇ ਜੇ ਉਹ ਤੁਹਾਡੇ ਬਾਰੇ ਗੱਲ ਕਰਨ ਵੀ ਤੁਹਾਡੀ ਭਾਜਪਾ ਦਾ MLA ਆ, ਦਾੜੀ ਉਹ ਰੰਗਦਾ, ਤੇ ਉਹ ਦਿੱਲੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਬਣਿਆ ਹੋਇਆ, ਤੇ ਜਦੋਂ ਵੀ ਕੋਈ ਬਹਾਨਾ ਲੱਭਦਾ ਸਭ ਤੋਂ ਪਹਿਲਾਂ ਉਹ ਪਾਕਿਸਤਾਨ ਦੇ ਖਿਲਾਫ਼ ਬੋਲਦਾ, RSS ਤੋਂ ਪਹਿਲਾਂ ਬੋਲਦਾ, ਏਜੰਡਾ ਉਹ ਪਾਕਿਸਤਾਨ ਵਿਰੋਧੀ ਲਗਾਤਾਰ ਲਿਆ ਰਿਹਾ। ਜੇ ਉਹ ਇਸ ਤਰ੍ਹਾਂ ਤੁਹਾਡੀ ਆਲੋਚਨਾ ਕਰਨ ਫਿਰ ਤੁਸੀਂ ਕਹੋਗੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਜੀ, ਸਾਡੇ ਮਾਮਲੇ 'ਚ ਦਖਲ ਨਾ ਦਿਓ। ਸੋ ਅਸਲ ਗੱਲ ਇਹ ਆ, KP ਜੀ ਜਿਹੜਾ ਭਾਰਤ ਦਾ ਰਾਸ਼ਟਰਵਾਦ ਆ ਨਾ ਜੀ, ਇਹਦਾ ਦੁਖਾਂਤ ਇਹ ਆ, ਇੱਕ ਦੁਸ਼ਮਣ ਖੜਾ ਕਰਦਾ, ਇੱਕ ਵਿਰੋਧੀ ਖੜਾ ਕਰਦਾ, ਉਹਦੇ ਨਾਲ ਇਹ 'ਚ ਜਾਨ ਪੈਂਦੀ ਆ। 1984 'ਚ ਸਿੱਖ ਖੜੇ ਕੀਤੇ, ਹੁਣ ਮੁਸਲਮਾਨ ਕੀਤੇ ਹੋਏ ਨੇ, ਸੰਬੰਧ ਪਾਕਿਸਤਾਨ ਨਾਲ ਜੋੜ ਦੇਣਾ, ਕਿਉਂਕਿ ਪੰਜਾਬ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਦੀ ਲੋੜ ਆ, ਅੱਜ ਤਾਂ ਜਿਵੇਂ ਖੇਤੀ ਦਾ ਸੰਕਟ ਆ, ਉਹਦੇ ਵਿੱਚ ਹੋਰ ਵੱਡੀ ਲੋੜ ਆ ਵੀ ਪਾਕਿਸਤਾਨ ਵਾਲਾ ਲਾਂਘਾ ਖੋਲਿਆ ਜਾਵੇ, ਜੇ ਅਸੀਂ ਖੇਤੀ ਮਾਡਲ ਬਦਲਣਾ, ਲੋੜ ਸਾਨੂੰ ਉਸ ਗੱਲ ਨਾਲ ਜੋੜ ਕੇ ਵੀ ਪਾਕਿਸਤਾਨ ਨਾਲ ਅਮਨ ਸ਼ਾਂਤੀ ਦੀ ਕਰਨੀ ਚਾਹੀਦੀ ਆ। ਮਾਲੀ ਸਾਹਿਬ ਕੋਈ ਇਹੋ ਜਿਹੀ ਗੱਲ ਨੀ, ਚਲੋ ਉੱਥੇ ਦੀ ਕਮੇਟੀ ਕਹਿ ਰਹੀ ਆ, ਕੋਈ ਇਹੋ ਜਿਹੀ ਗੱਲ ਨੀ ਸੰਤੁਸ਼ਟ ਆ, ਤੇ ਕੌਣ ਹੁੰਦੇ ਨੇ ਜੀ ਕਰਨ ਵਾਲੇ। ਮਾਲੀ ਸਾਹਿਬ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੀਸ ਕੋਰੀਡੋਰ, ਇਸ ਨੂੰ ਪੀਸ ਕੋਰੀਡੋਰ ਵਜੋਂ ਦੇਖਿਆ ਗਿਆ ਜਦੋਂ ਇਸ ਨੂੰ ਖੋਲ੍ਹਿਆ ਗਿਆ, ਪਰ ਹੁਣ ਜੋ ਤੁਸੀਂ ਕਹਿੰਦੇ ਕਿ ਲਾਂਘਾ ਮੁੜ ਖੋਲ੍ਹਿਆ ਜਾਣਾ ਚਾਹੀਦਾ, ਅਮਨ ਸ਼ਾਂਤੀ ਦਾ ਇਹ ਰਾਹ ਹੈਗਾ, ਮੇਰਾ ਸਵਾਲ ਇਸ ਦੇ ਨਾਲ ਹੋਰ ਜੁੜਿਆ ਹੋਇਆ, ਬਾਕੀ ਜਿਹੜੇ ਹੋਰ ਸਾਡੇ ਸਰਹੱਦਾਂ ਹੈਗੀਆਂ ਜਿੱਥੇ ਅਸੀਂ ਬਾਰਡਰ ਦੀ ਮੰਗ ਕਰਦੇ ਪਏ ਬਾਰਡਰ ਖੋਲ੍ਹਣ ਦੀ, ਉਹ ਮੰਗਾਂ ਨੂੰ ਦਬਾਉਣ ਦੇ ਲਈ ਇਹ ਮੰਗਾਂ ਵਾਰ ਵਾਰ ਤਾਂ ਨਹੀਂ ਚੁੱਕੀਆਂ ਜਾਂਦੀਆਂ ਕਿ ਉੱਥੇ ਖਤਰਾ ਹੈਗਾ ਜੀ, ਉੱਥੇ ਇੱਦਾਂ ਕਰਤਾ, ਉਹਨਾਂ ਨੇ ਇੱਦਾਂ ਪ੍ਰੋਜੈਕਟ ਬਣਾਤਾ। ਇਹ ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ਾਂਤੀ ਦਾ ਸੁਨੇਹਾ ਇੱਧਰੋਂ ਜਾਂਦਾ, ਉੱਧਰਲੇ ਪੰਜਾਬ ਨੂੰ ਜਾਂਦਾ, ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਨਜ਼ਰੀਏ ਵਜੋਂ ਤੁਸੀਂ ਇਹਨੂੰ ਦੇਖ ਰਹੇ ਹੋ, ਜਾਂ ਸਿਰਫ ਇਸ ਨੂੰ ਕਰਤਾਰਪੁਰ ਲਾਂਘੇ ਨਾਲ ਹੀ ਜੋੜ ਕੇ ਦੇਖਿਆ ਜਾਵੇ, ਉੱਥੋਂ ਤੱਕ ਹੀ ਸੀਮਤ ਰੱਖਿਆ ਜਾਵੇ? ਨਹੀਂ ਨਹੀਂ ਜੀ, ਇਹ ਵੱਡਾ ਪ੍ਰੋਜੈਕਟ ਆ ਕਰਤਾਰਪੁਰ ਲਾਂਘਾ ਜਿਹੜਾ, ਮੈਂ ਤੁਹਾਨੂੰ ਇਹ ਭਾਰਤੀ ਰਾਸ਼ਟਰਵਾਦੀਆਂ ਦੇ ਗਲੇ ਦੀ ਹੱਡੀ ਆ, ਉਹਨਾਂ ਕੋ ਆਖਰ ਤੱਕ ਕੈਪਟਨ ਅਮਰਿੰਦਰ ਸਿੰਘ, ਸਿਮਰਤ ਕੌਰ ਆਖਰ ਤੱਕ ਉਹਦੇ ਖਿਲਾਫ਼ ਬੋਲਦੇ ਰਹੇ, ਦੁਸ਼ਮਣ ਦੇਸ਼ ਵਾਲੀ ਸਾਡਾ ਆਖਰ ਤੱਕ ਬੋਲਦੇ ਰਹੇ। ਉਹ ਤਾਂ ਜਿਹਨੂੰ ਆਪਾਂ ਤੁਸੀਂ ਪਰਮਾਤਮਾ ਦੀ ਮਿਹਰ ਕਹਿ ਦਿਓ, ਲੋਕਾਂ ਦੀ ਅਰਦਾਸ ਕਹਿ ਦਿਓ, ਜਾਂ ਦੁਨੀਆਂ ਦਾ ਦਬਾਅ ਕਹਿ ਦਿਓ, ਉਸ ਕਰਕੇ ਇਹਨਾਂ ਨੂੰ ਇਹ ਲਾਂਘਾ ਖੋਲ੍ਹਣਾ ਪਿਆ। ਲਾਂਘਾ ਤਾਂ ਬਹਾਨਾ, ਅਸਲ 'ਚ ਇਹ ਭਾਰਤੀ ਰਾਸ਼ਟਰਵਾਦ ਦੇ ਵਿੱਚ ਜਿਹੜਾ ਪਾਕਿਸਤਾਨ ਵਿਰੋਧੀ ਗੱਲ ਆ, ਮੁਸਲਿਮ ਵਿਰੋਧੀ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਭੜਕਾਉਣ ਲਈ ਵੀ ਇਹ ਕਰਤਾਰਪੁਰ ਦੇ ਲਾਂਘੇ ਨੂੰ ਵਰਤ ਰਹੇ ਨੇ। ਬਾਬੇ ਨਾਨਕ ਦਾ ਸੰਦੇਸ਼ ਆ ਜਿਹੜਾ ਸਰਬੱਤ ਦੇ ਭਲੇ ਦਾ ਸੰਦੇਸ਼ ਆ, ਜਿਹਨੂੰ ਅਸੀਂ ਕਹਿੰਦੇ ਹਾਂ ਜਗਤ ਗੁਰੂ ਨੇ, ਉਹਨਾਂ ਦੇ ਸੰਦੇਸ਼ ਨੂੰ ਉਚਿਆਉਣ ਦੀ ਥਾਂ, ਬੁਲੰਦ ਕਰਨ ਦੀ ਥਾਂ ਉਹਨੂੰ ਛੁਟਿਆਉਣ ਦੀਆਂ ਗੱਲਾਂ ਕਰ ਰਹੇ ਨੇ, ਨਫ਼ਰਤ ਦੀਆਂ ਗੱਲਾਂ ਕਰ ਰਹੇ ਨੇ, ਸ਼ਰਤਾਂ ਦੀਆਂ ਗੱਲਾਂ ਕਰ ਰਹੇ ਨੇ। ਸੋ ਇਸ ਕਰਕੇ ਇਹ ਕਰਤਾਰਪੁਰ ਲਾਂਘਾ ਬਹਾਨਾ, ਇਹ ਕਰਤਾਰਪੁਰ ਲਾਂਘੇ ਨੂੰ ਵੀ ਲਮਕਾਉਣਾ ਚਾਹੁੰਦੇ ਨੇ,
ਜੋ ਅਮਨ ਸ਼ਾਂਤੀ ਦੀਆਂ ਕੋਸ਼ਿਸ਼ਾਂ ਦੋਹਾਂ ਦੇਸ਼ਾਂ 'ਚ ਹੋਣੀਆਂ ਚਾਹੀਦੀਆਂ ਨੇ। ਕਈ ਵਾਰ ਸਮੱਸਿਆ ਇੱਥੇ ਆ ਜਾਂਦੀ ਹੈ ਜੀ, ਪੰਜਾਬ ਦੀ ਲੋੜ ਨਾਲ ਇਹਨਾਂ ਦੇ ਰਾਸ਼ਟਰ ਦੀ ਲੋੜ ਟਕਰਾ ਜਾਂਦੀ ਹੈ, ਫਿਰ ਇਹ ਪੰਜਾਬ ਨੂੰ ਬਲੀ ਦਾ ਬੱਕਰਾ ਬਣਾਉਂਦੇ ਨੇ। ਆਪਾਂ ਪਹਿਲਾਂ ਵੀ ਕਿੰਨੀ ਵਾਰ ਗੱਲ ਕੀਤੀ ਆ ਵੀ ਬੰਬੇ 'ਚ ਹਮਲਾ ਹੋਇਆ ਤਾਜ 'ਤੇ, ਕਿੰਨੇ ਵੱਡੇ ਵੱਡੇ ਲੋਕ ਮਾਰੇ ਗਏ, ਕਰਾਚੀ ਤੇ ਮੁੰਬਈ ਦਾ ਵਪਾਰ ਇੱਕ ਮਿੰਟ ਬੰਦ ਨਹੀਂ ਹੋਇਆ। ਇੱਥੇ ਕੋਈ ਪਟਾਕਾ ਭੂਟਾਨ ਦੇ ਵਿੱਚ ਪੈ ਜਾਏ, ਵਾਹਗਾ ਬਾਰਡਰ 'ਤੇ ਉਹਦੀ ਨਾਮ ਦਾ ਕਸੀਆਂ ਜਾਂਦੀਆਂ ਨੇ, ਤੇ ਜਿਹੀ ਦੀ ਨਫ਼ਰਤ ਭਰੀ ਪਰੇਡ ਵਾਹਗਾ ਬਾਰਡਰ 'ਤੇ ਹੁੰਦੀ ਆ, ਜੋ ਕੁਛ ਉੱਥੇ ਕੀਤਾ ਜਾਂਦਾ ਹੋਰ ਕਿਸੇ ਬਾਰਡਰ ਵਾਲੇ ਥਾਂ 'ਤੇ ਭਲਾ ਕਿਉਂ ਨਹੀਂ ਹੁੰਦੀ ਜੀ ਉਹ ਪਰੇਡ। ਸੋ ਇਸ ਕਰਕੇ ਜੀ ਇਹ ਕਰਤਾਰਪੁਰ ਦੇ ਲਾਂਘੇ ਨੂੰ ਇਹਨਾਂ ਨੂੰ ਖੋਲ੍ਹਣਾ ਪੈਣਾ, ਪਰ ਇਹ ਇਸ ਲਾਂਘੇ ਦੇ ਬਹਾਨੇ ਜਿਹੜਾ ਉਹੀ ਨਫ਼ਰਤ ਦਾ ਪ੍ਰਚਾਰ ਆ ਜਿਹੜਾ ਜਿਹਦੀ ਜਿਹਨੂੰ ਆਪਾਂ ਕਹਿੰਦੇ ਸਿੱਖ ਸਿਧਾਂਤ ਗੁਰੂ ਦੀ ਸਿੱਖਿਆ ਜਾਂ ਲੋਕਾਂ ਦੀਆਂ ਲੋੜਾਂ ਨੇ ਜਿਹੜੀਆਂ ਉਹ ਇਜਾਜ਼ਤ ਨਹੀਂ ਦਿੰਦੀਆਂ, ਉਹਨੂੰ ਅੱਗੇ ਵਧਾ ਰਹੇ ਨੇ। ਮਾਲੀ ਸਾਹਿਬ, ਚਲੋ ਇਹ ਗੱਲ ਮੈਂ ਤੁਹਾਡੀ ਇਸ ਗੱਲ ਨੂੰ ਮੈਂ ਅੱਗੇ ਤੋਰ ਰਿਹਾ, ਜਿਹੜਾ ਤੁਸੀਂ ਸਵਾਲ ਖੜਾ ਕੀਤਾ ਹੈਗਾ ਕਿ ਨਫ਼ਰਤ ਹੈ ਜਿਹੜੀ ਉਹ ਫੈਲਾਈ ਜਾ ਰਹੀ ਹੈ, ਉਹਦੇ ਵਿੱਚ ਕੋਈ ਏਜੰਡਾ ਹੈਗਾ। ਮਾਲੀ ਸਾਹਿਬ, ਸੰਗਤ ਦੀ ਹਾਜ਼ਰੀ ਉੱਥੇ ਕਿਉਂ ਘੱਟ ਰਹੀ ਹੈ? ਚਾਹੇ 128 ਦਿਨ ਲੰਘਾ ਖੁੱਲਿਆ, ਸੰਗਤ ਦੀ ਹਾਜ਼ਰੀ ਹੈ ਉਸ ਘੱਟ ਹੋਣਾ ਇਹ ਮੁੱਦਾ ਬਹੁਤ ਵੱਡਾ ਰਿਹਾ। ਕਿਸੇ ਨੇ ਪਾਸਪੋਰਟ ਦੀ ਗੱਲ ਕੀਤੀ, ਕਿਸੇ ਨੇ ਸਰਵਿਸ ਫੀਸ ਦਾ ਜ਼ਿਕਰ ਕੀਤਾ। ਮੇਰਾ ਸਵਾਲ ਹੈ ਮਾਲੀ ਸਾਹਿਬ, ਹੋ ਸਕਦਾ ਸਵਾਲ ਤੁਹਾਨੂੰ ਕੌੜਾ ਵੀ ਲੱਗੇ, ਕਈ ਲੋਕ ਇਹੋ ਜਿਹੇ ਆ ਜਿਹੜੇ ਇੱਥੋਂ ਦੇ ਗੁਰਧਾਮ ਹੈ ਉੱਥੇ ਤਾਂ ਕਦੇ ਗਏ ਨਹੀਂ ਗਏ ਅਤੇ ਉਹ ਕਹਿੰਦੇ ਅਸੀਂ ਉੱਥੇ ਜਾਣਾ। ਮੇਰਾ ਸਵਾਲ ਉਹਨਾਂ 'ਤੇ ਵੀ ਹੈਗਾ, ਉਹ ਇੱਥੇ ਕਿਉਂ ਨਹੀਂ ਜਾਂਦੇ ਪਹਿਲਾਂ? ਉੱਥੇ ਜਾਣ ਵਾਸਤੇ ਉਹ ਕਹਿੰਦੇ ਸਾਡੇ 'ਤੇ ਸ਼ਰਤਾਂ ਬਹੁਤ ਲਾਤੀਆਂ। ਮਾਲੀ ਸਾਹਿਬ, ਇਸ ਸਵਾਲ ਦਾ ਕੋਈ ਜਵਾਬ ਹੈਗਾ ਤੁਹਾਡੇ ਕੋਲੇ? ਸੰਗਤ 'ਤੇ ਇਹ ਸਵਾਲ ਚੁੱਕਣਾ ਚਾਹੀਦਾ ਕਿ ਨਹੀਂ ਚੁੱਕਣਾ ਚਾਹੀਦਾ? ਨਹੀਂ, ਸਭ ਤੋਂ ਪਹਿਲੀ ਵੱਡੀ ਗੱਲ ਤਾਂ ਇਹ ਆ ਵੀ ਜਿਹੜੀਆਂ ਸ਼ਰਤਾਂ ਨੇ ਜੀ ਉਹ ਬਹੁਤ ਸਖਤ ਨੇ। ਪਾਸਪੋਰਟ ਦਾ ਲਾਜ਼ਮੀ ਹੋਣਾ, ਫਿਰ ਉਹਦੀ ਇਨਕੁਆਇਰੀ ਹੋਣੀ, ਇਨਕੁਆਇਰੀ ਤੋਂ ਬਾਅਦ ਫਿਰ ਉਹਨੂੰ ਪਾਸਪੋਰਟ ਨਾਲੋਂ ਵੀ ਵੱਡੀ ਸ਼ਰਤ ਉੱਥੇ ਲਾਂਘੇ ਦੀ ਲਾਉਣ ਲਾਤੀ। ਤੇ ਦੂਜਾ ਪ੍ਰਚਾਰ ਇਹੋ ਜਿਹੇ ਕੀਤੇ ਗਏ ਕਿ ਜਦੋਂ ਕਿਸੇ ਦੇ ਪਾਸਪੋਰਟ ਤੇ ਪਹਿਲਾਂ ਪਾਕਿਸਤਾਨ ਦੇ ਵੀਜ਼ੇ ਦੀ ਮੋਹਰ ਲੱਗ ਜੂ, ਜਿਹੜੀ ਚਲੋ ਹੁਣ ਨਹੀਂ ਲੱਗਦੀ, ਤਾਂ ਉਹਨੂੰ ਬਾਕੀ ਥਾਵਾਂ ਤੇ ਜਾਣਾ ਔਖਾ ਹੋ ਜੂ। ਉਹ ਸਾਰੇ ਪ੍ਰਚਾਰ ਕਰਕੇ ਵੀ, ਇਨਕੁਆਇਰੀਆਂ ਕਰਕੇ ਵੀ ਲੋਕਾਂ ਤੇ ਇੱਕ ਦਹਿਸ਼ਤ ਜਾਂ ਥੋੜਾ ਜਿਹਾ ਡਰ ਜਾਂ ਝੁਕਾ ਉਹ ਪੇਸ਼ ਕੀਤਾ ਗਿਆ। ਦੂਜਾ ਪੁਆਇੰਟ ਤੁਹਾਡਾ ਇਹ ਠੀਕ ਆ, ਇਹ ਜ਼ਰੂਰੀ ਨਹੀਂ ਵੀ ਹਰ ਸਿੱਖ ਨੇ ਕਰਤਾਰਪੁਰ ਸਾਹਿਬ ਜਾਣਾ, ਇਹ ਵੀ ਜ਼ਰੂਰੀ ਨਹੀਂ ਵੀ ਹਰ ਸਿੱਖ ਨੇ ਹਰ ਗੁਰਦੁਆਰੇ ਦੇ ਵਿੱਚ ਜਾਣਾ। ਜਦੋਂ ਜਿਹੜਾ ਸਾਡੇ ਗੁਰੂ ਦਾ ਸਿਧਾਂਤ ਆ ਨਾ ਜੀ, ਉਹਦਾ ਕਹਿੰਦੇ ਜੰਗਲ ਜੰਗਲ ਕਿਆ ਭਵੇ ਬਣ ਕੰਡਾ ਮੋੜੇ, ਵਸੇ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਉਹ ਤਾਂ ਕਹਿੰਦੇ ਕਣ ਕਣ ਦੇ ਵਿੱਚ ਰੱਬ ਵੱਸਦਾ, ਪਰ ਇਹ ਜਿਹੜੇ ਸਾਡੇ ਸਥਾਨ ਨੇ ਇਤਿਹਾਸਕ ਸਥਾਨ ਨੇ, ਜਿਹਨਾਂ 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 ਆਪਾਂ ਕਹਿੰਦੇ ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ, ਦਰਬਾਰ ਸਾਹਿਬ ਅੰਮ੍ਰਿਤਸਰ ਹੋਇਆ, ਨਨਕਾਣਾ ਸਾਹਿਬ ਹੋਇਆ, ਕਰਤਾਰਪੁਰ ਸਾਹਿਬ ਹੋਇਆ, ਪਟਨਾ ਸਾਹਿਬ ਹੋਇਆ, ਹਜ਼ੂਰ ਸਾਹਿਬ ਹੋਇਆ, ਇੱਕ ਇਤਿਹਾਸਕ ਸਾਡੇ ਇਹੋ ਜਿਹੇ ਥਾਂ ਨੇ ਜਿਹਨਾਂ ਦੇ ਜਾ ਕੇ ਦਰਸ਼ਨ ਕਰਕੇ ਸਾਨੂੰ ਇੱਕ ਪ੍ਰੇਰਨਾ ਮਿਲਦੀ ਆ, ਪ੍ਰੇਰਨਾ ਇਤਿਹਾਸ ਨੂੰ ਸਮਝਣ ਦੀ ਵੀ ਮਿਲਦੀ ਆ। ਸਿਰਫ ਸਾਡੇ ਲਈ ਉੱਥੇ ਮੱਥਾ ਟੇਕਣ ਦੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਸਾਡੇ ਘਰ ਵੀ ਨੇ, ਗੁਰਦੁਆਰਿਆਂ 'ਚ ਨੇ, ਉਹਨਾਂ ਇਤਿਹਾਸਕ ਥਾਵਾਂ ਤੇ ਜਾ ਕੇ ਸਾਨੂੰ ਸਾਡੇ ਬੀਤੇ ਬਾਰੇ ਸੋਚਣ ਦੀ ਗੱਲ ਪ੍ਰੇਰਨਾ ਆਉਂਦੀ ਆ। ਸਾਡਾ ਭਵਿੱਖ ਕਿਹਾ ਜਾ ਹੋਵੇ ਉਹ ਪ੍ਰੇਰਨਾ ਸਾਡੇ 'ਚ ਆਉਂਦੀ ਆ ਇਹਨਾਂ ਇਤਿਹਾਸਕ ਥਾਵਾਂ ਤੇ ਜਾਣ ਲਈ। ਇਸ ਕਰਕੇ ਵੱਧ ਤੋਂ ਵੱਧ ਸਿੱਖਾਂ ਨੂੰ ਜਾਣਾ ਚਾਹੀਦਾ। ਦੂਜੀ ਗੱਲ, ਪਰ ਇਹ ਜ਼ਰੂਰੀ ਨਹੀਂ ਵੀ ਇਸ ਗੱਲ ਬਾਰੇ ਉਹੀ ਬੋਲੇ ਜਿਹੜਾ ਕਰਤਾਰਪੁਰ ਸਾਹਿਬ ਜਾਵੇ। ਮੈਂ ਕਹਿੰਦਾ ਮੰਨ ਲਓ ਮੈਂ ਕਰਤਾਰਪੁਰ ਸਾਹਿਬ ਨਹੀਂ ਜਾਣਾ, ਮੈਂ ਹੋ ਸਕਦਾ ਨਾ ਵੀ ਜਾ ਸਕਾਂ, ਹੋ ਸਕਦਾ ਮੈਨੂੰ ਜਾਣ ਦੀ ਇਜਾਜ਼ਤ ਨਾ ਮਿਲੇ, ਪਰ ਮੈਂ ਸਭ ਤੋਂ ਵੱਡੀ ਵਜਾਹਤ ਕਰਦਾ ਇਸ ਲਾਂਘੇ ਦੀ। ਸੋ ਇਸ ਕਰਕੇ ਵਿਚਾਰਧਾਰਕ ਸਿਧਾਂਤਕ ਤੌਰ ਤੇ ਇੱਕ ਗੱਲ ਕਰਨੀ, ਇੱਕ ਉਹਨੂੰ ਅਮਲੀ ਰੂਪ 'ਚ ਸਹਿਲ ਬਣਾਉਣਾ, ਇਹ ਦੋਹਾਂ ਦਾ ਫਰਕ ਰਹਿ ਜਾਂਦਾ ਹੁੰਦਾ, ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਅਸੀਂ ਵੱਧ ਤੋਂ ਵੱਧ ਇਹਨਾਂ ਥਾਵਾਂ ਦੇ ਦਰਸ਼ਨ ਜਿਹੜੇ ਕਰ ਸਕਦੇ ਹਾਂ ਸਾਨੂੰ ਕਰਨਾ ਚਾਹੀਦਾ। ਕਿਉਂਕਿ ਸਾਡੇ ਲਈ ਸਿਰਫ ਠੀਕ ਆ, ਅਰਦਾਸ ਦੇ ਵਿੱਚ ਅਸੀਂ ਇਹ ਕਿਹਾ ਕਿ ਉਹਨਾਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦਦਾਰਾਂ ਦਾ ਦਾਨ ਬਖਸ਼ੋ ਜਿਹਨਾਂ ਤੋਂ ਸਾਨੂੰ ਵਿਛੋੜਿਆ ਗਿਆ ਹੈ। ਅਸੀਂ ਵਿਛੜੇ ਨਹੀਂ, ਸਾਨੂੰ ਵਿਛੋੜਿਆ ਗਿਆ ਹੈ। ਉਹ ਇੱਕ ਸਾਡਾ ਧਾਰਮਿਕ ਨਜ਼ਰੀਆ, ਪਰ ਇੱਕ ਸਾਡਾ ਦੇਸ਼ ਪੰਜਾਬ ਦਾ ਵੀ ਨਜ਼ਰੀਆ, ਦੋਹਾਂ ਪੰਜਾਬਾਂ ਦੀ ਸਾਂਝ ਦਾ ਵੀ ਨਜ਼ਰੀਆ, ਸਾਡੇ ਸਾਂਝੇ ਇਤਿਹਾਸ ਦਾ ਵੀ ਨਜ਼ਰੀਆ। ਉਸ ਨਜ਼ਰੀਏ ਤੋਂ ਵੀ ਇਸ ਲਾਂਘੇ ਦੀ ਸਾਨੂੰ ਅਹਿਮੀਅਤ ਆ। ਇਸੇ ਕਰਕੇ ਅਸੀਂ ਕਹਿੰਦੇ ਹਾਂ ਇਹ ਲਾਂਘਾ ਹੋਰ ਵੱਡੇ ਲਾਂਘੇ ਖੁੱਲ੍ਹਣ ਦੀ ਸ਼ੁਰੂਆਤ ਹੋਵੇ, ਉਸ ਪਾਸੇ ਨੂੰ ਦੋਹੇ ਦੇਸ਼ ਸੋਚਣ ਤੇ ਕਦਮ ਲੈਣ।
चलो ये बहुत इंपोर्टेंट गल है कि बाकी लांघे है जिहड़े होर भी खुलने चाहिए है जिहड़ा वार वार गल सिख भाईचारे का हो रहा तो मैं इस थोड़ा जिहा वड्डा करदा होया नानक नाम लेवा संगत का जिक्र करना चाहूँगा। नानक नाम लेवा संगत जिहड़ी इस दे विच आस्था रखती है जिहड़ी उधर जाना चाहती है वह वार वार उम्मीद करती पी है वार वार अपील करती पी है कि लांघा मुड़ तो खुले पर इस लांघे दे विचाले जिहड़ा दर्शनी स्थान सीगा उत्थे जिथे दूरबीन जरिए दर्शन किए जा सकते सीगे वो दर्शनी स्थल है जिहड़ा वो हुण नहीं रहा। जिहड़ा बाबा सुखदीप सिंह बेदी हरा ने बनाया सीगा 6 मई 2008 हुण वो फिर मंग करते पे आ कहते जी मेरी फिर सेवा लाओगे मैं बना दूंगा मैनू कोई पैसा नहीं चाहिए गा। पहला भी उन्होंने आपके कोलों यह सब कुछ खर्चा सीगा पर हुण जिहड़ी संगत उत्थे जांदी है वह निराश होकर परतदी है जदों तक लांघा नहीं खुलता दर्शनी स्थल बना देना चाहिए वो ये मंग करते पे वापस आके मिस्टर माली नूं यह सवाल होगा जरूर। माली साहब मैं एक सवाल छड़ के गया दर्शनी स्थान का जिहड़ा बाबा गुरदीप सिंह बेदी हरा ने उत्थे सुखदीप सिंह बेदी हरा ने बनाया सी 6 मई 2008 17वीं पीढ़ी वो आपदे आप नूं कहिंदे आ गुरु नानक साहब दी वो एक बार फिर कहिंदे असीं तैयार बैठे हैं कहिंदे पर असीं संगत नूं निराश हुंदिया नहीं देख सकते कि संगत इत्थे आउंदी है उन्हां नूं तुसीं बंदे जरिए दर्शन करने पैंदे कहिंदे दूरबीन उहो जी जां दर्शनी स्थान उहो जिहा एक बार फिर इत्थे उसारिया जावे जे सरकार नहीं बनाउणा चाहुंदी असीं आपदे वल्लों तैयार है कि मलविंद सिंह माली उन्हां नूं की जवाब दित्ता जावे सर। ਇਹ ਮਾਮਲਾ ਬੜਾ ਗੰਭੀਰ ਆ ਜੀ ਤੁਸੀਂ ਯਾਦ ਕਰੋ ਵੀ ਜਥੇਦਾਰ ਸਵਰਗੀ ਕੁਲਦੀਪ ਸਿੰਘ ਵਡਾਲਾ ਜੀ ਉੱਥੋਂ ਦੂਰੋਂ ਖੜ ਕੇ ਕਿੰਨੇ ਸਾਲ ਉਹਨਾਂ ਨੇ ਅਰਦਾਸਾਂ ਕੀਤੀਆਂ ਇਸ ਲਾਂਘੇ ਲਈ ਉਦੋਂ ਬਾਅਦ ਇਹ ਪ੍ਰਬੰਧ ਕੀਤਾ ਗਿਆ ਸੀ ਦੂਰਬੀਨ ਦਾ ਦੂਰਬੀਨ ਦੇ ਪ੍ਰਬੰਧ ਨਾਲ ਤਸੱਲੀ ਨਹੀਂ ਹੁੰਦੀ ਸੀ ਕਿਉਂਕਿ ਜਿਹੜੀ ਕਰਤਾਰਪੁਰ ਸਾਹਿਬ ਦੇ ਖੁੱਲੇ ਲਾਂਘੇ ਦੀ ਗੱਲ ਆ ਇਹ ਪਹਿਲਕਦਮੀ ਪਾਕਿਸਤਾਨ ਨੇ ਕੀਤੀ ਆ ਪਾਕਿਸਤਾਨ ਨੇ ਠੀਕ ਆ दूरबीन दी अज जे असीं ओही दूरबीन दा मामला चकदे आ तां असीं मुड़ के उत्थी जा खड़े होवांगे इह ठीक आ लोकां नूं उदों काफी राहत मिलदी सी जदों उस दूरबीन नाल नेड़ेओं दर्शन कर लैंदे सी ते तुहानूं याद होऊ भारत सरकार बावजूद सारे प्रेशर पैण दे पाकिस्तान वालों करन दे केंद्रीय कैबिनेट की मीटिंग दे विच लांघा खोलण दा एजेंडा नहीं सी वड्डी दूरबीन लाउण दा सी इह उह जिहड़ी छोटी दूरबीन लाई सी बाबा जी ने जिन्हां तों जिक्र कीता सी सारे कायदे बावजूद इहदा भारत सरकार कहिंदी सी वड्डी दूरबीन ला दिंदे आ ते इह तां मुड़ के इहनां नूं मजबूरी दे विच फैसला करना पिया। देखो संगतां जिहदा निराश होण वाली इह कोई गल नहीं टीवी ते तुसी दर्शन कर सकते हो जे दूरबीन ते दर्शन होंदे ने किन्नियां उहनां वेलिआं दीआं वीडियो बणीआं होईआं ने मतलब उत्थे प्रोग्राम होए होए ने जे तुसी दर्शन करने ने वीडियो राहीं दर्शन कर लो टीवी राहीं दर्शन कर लो पर उत्थे अज मुड़ के दूरबीन ते आउणा मेरे लिए बड़ा खतरनाक रुचि आ इस पासे सिखां नूं ना सोचणा चाहीदा ना होण देणा चाहीदा जे अज उत्थे ओही दूरबीन लग गई इहनां नूं तां बहाना मिल जाऊ इहनां ने उस राह नूं इह जाने जान जाने उन्हां दी भावना सच्ची आ मैं उन्हां दा सत्कार करदा इस लांघे नूं खोलण च लमकाउण दा साधन बन सकदी इहो जी घटना इहो जी गल सो सिखां नूं इस पासे बिल्कुल नहीं सोचना चाहीदा मेरी इह बहुत साफ ते स्पष्ट राय आ। ਇਹ ਬੜਾ ਇੰਪੋਰਟੈਂਟ ਪੁਆਇੰਟ ਤੁਸੀਂ ਚੱਕਿਆ ਮਲਵਿੰਦ ਸਿੰਘ ਮਾਲੀ ਇਹ ਕਿਤੇ ਇਉਂ ਤਾਂ ਨਹੀਂ ਵੀ ਉਹ ਵਾਰ ਵਾਰ ਇਸ ਗੱਲ ਦੀ ਮੰਗ ਇਸ ਲਈ ਕਰਦੇ ਹੋਣ ਕਿ ਉਹਨਾਂ ਨੂੰ ਲੱਗਦਾ ਹੈ ਕਿ ਗਾਹੇ ਬਗਾਏ ਜੇ ਲਾਂਘਾ ਖੁੱਲਦਾ ਵੀ ਆ ਤਾਂ ਵਿੱਚ ਵਿਚਾਲੇ ਕਦੇ ਕਨਾਈ ਇਹਨੂੰ ਕੋਈ ਨਾ ਕੋਈ ਜ਼ਰੀਆ ਬਣਾ ਕੇ ਕੋਈ ਨਾ ਕੋਈ ਮੁੱਦਾ ਬਣਾ ਕੇ ਇਸ ਨੂੰ ਵਾਰ ਵਾਰ ਬੰਦ ਕੀਤਾ ਜਾ ਸਕਦਾ ਇਸ ਲਈ ਉਹ ਇਹ ਮੰਗ ਕਰਦੇ ਹੋਣ ਆਪਾਂ ਨੂੰ ਇਸ ਨਜ਼ਰੀਏ ਨਾਲ ਵੀ ਸੋਚਣਾ ਪਊਗਾ ਮਾਲੀ ਸਾਹਿਬ ਕਿ ਨਾ ਸੋਚੀਏ ਨਹੀਂ ਮੈਂ ਕਹਿੰਦਾ ਠੀਕ ਆ ਜੀ ਇਹਦੇ ਇਸ ਨਜ਼ਰੀਏ ਤੋਂ ਵੀ ਆਪਾਂ ਸੋਚੋ ਜੇ ਤੁਸੀਂ ਮੁੜ ਕੇ ਉਸੇ ਥਾਂ ਤੇ ਚਲੇ ਗਏ ਵੀ ਦੂਰਬੀਨ ਚਲੋ ਹੋ ਸਕਦਾ ਉਦੋਂ ਵੀ ਵੱਡੀ ਲਾ ਦੇਣ ਮਤਲਬ ਇਹ ਬਹਾਨਾ ਜਿਹੜਾ ਇਹ ਕਰਤਾਰਪੁਰ ਲਾਂਘੇ ਨੂੰ ਨਾ ਸਿਰਫ ਹੁਣ ਖੋਲਣ ਤੋਂ ਲਮਕਾਉਣ ਦਾ ਸਾਧਨ ਬਣ ਸਕਦਾ ਫਿਰ ਜਦੋਂ ਮਰਜ਼ੀ ਵੀ ਬਹਾਨਾ ਬਣ ਜੂ ਜੇ ਪੰਜਾਬ ਦਾ DGP ਆ ਇਹਨਾਂ ਦੀ ਮਾਨਸਿਕਤਾ ਦੇਖੋ ਉਹ ਬਿਆਨ ਦਿੰਦਾ ਵੀ ਅੱਧੇ ਘੰਟੇ ਦੇ ਵਿੱਚ ਜਾਂ 5 ਘੰਟੇ ਦੇ ਵਿੱਚ 6 ਘੰਟੇ ਕਿਸੇ ਬੰਦੇ ਨੂੰ ਅੱਤਵਾਦੀ ਬਣਾ ਸਕਦਾ ਹੁਣ ਤੁਸੀਂ ਦੇਖੋ ਸਿਸਟਮ ਬਾਰੇ ਤੁਸੀਂ ਇੰਨਾ ਝੋਲਾ ਪਾ ਰਹੇ ਹੋ ਮਤਲਬ ਕੇਂਦਰ ਸਰਕਾਰ ਦੀ ਤਾਂ ਪੰਜਾਬ ਬਾਰੇ ਇੱਕ ਨੀਤੀ ਆ ਜੀ ਟੂ ਕ੍ਰੀਏਟ ਦਾ ਮੋਰ ਐਂਡ ਮੋਰ ਕਨਫਿਊਜ਼ਨ ਵੱਧ ਤੋਂ ਵੱਧ ਮੁੱਦੇ ਬਾਰੇ ਝੋਲਾ ਪਾਓ ਤਾਂ ਕਿ ਗੱਲ ਨਾ ਨਿੱਤਰੇ ਤੇ ਸਾਡੇ ਕਈ ਦੋਸਤ ਮਿੱਤਰ ਜਾਣੇ ਅਣਜਾਣੇ ਉਹਦਾ ਸਾਧਨ ਬਣ ਜਾਂਦੇ ਨੇ ਹੁਣ ਉੱਥੇ ਜਿਹੜਾ ਬੰਦਾ ਜਾਂਦਾ ਕਰਤਾਰਪੁਰ ਉਹ ਇੱਕ ਵੀ ਬੰਦਾ ਪਾਕਿਸਤਾਨ ਚ ਇੰਟਰ ਨਹੀਂ ਹੋ ਸਕਦਾ ਜੇ
1819 ਬੰਦੇ ਗਏ ਨੇ 1819 ਦੀ ਵਾਪਸੀ ਯਕੀਨੀ ਆ ਸ਼ਾਮ ਨੂੰ ਤੁਸੀਂ ਇਹ ਕਹਿ ਰਹੇ ਹੋ ਜੀ ਉੱਥੇ ਐ ਹੋ ਜੂ ਜੀ ਉੱਥੇ ਇਹ ਹੋ ਜੂ ਜੀ ਪਾਕਿਸਤਾਨ ਨੇ ਕਈ ਗੱਲਾਂ ਇਹਨਾਂ ਦੀਆਂ ਕੀਤੀਆਂ ਤਾਂ ਕਿ ਇਹਨਾਂ ਦੇ ਪ੍ਰੋਪੇਗੈਂਡੇ ਨੂੰ ਰੋਕਿਆ ਜਾ ਸਕੇ ਉਹਨਾਂ ਨੇ ਕਿਹੜਾ ਰੋਕ ਕੇ ਲਾਤੀ ਸੀ ਵੀ ਜਿਹੜੇ ਪਾਕਿਸਤਾਨੀ ਬੰਦੇ ਨੇ ਉਹ ਜਿਹੜੇ ਭਾਰਤ ਵੱਲੋਂ ਜਾ ਰਹੇ ਨੇ ਸ਼ਰਧਾਲੂ ਉਹਨਾਂ ਨਾਲ ਸੰਪਰਕ 'ਚ ਨਹੀਂ ਆਉਣਗੇ ਅੰਨੀਆਂ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ ਉਹ ਤਾਂ ਚਲੋ ਫਿਰ ਲੋਕਾਂ ਦਾ ਇਹ ਦਬਾਅ ਬਣਿਆ ਵੀ ਅਸੀਂ ਇੱਕ ਦੇਸ਼ ਦੇ ਜਾਇਆ ਇੱਕ ਮਾਂ ਦੇ ਜਾਇਆ ਇੱਕ ਸਾਡੀ ਬੋਲੀ ਆ ਇੱਕ ਸਾਡਾ ਇਤਿਹਾਸ ਆ ਸਾਡਾ ਉਹ ਦੇਸ਼ ਪੰਜਾਬ ਕੇਪੀ ਜੀ ਜਿਹਨੂੰ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅੱਜ ਵੀ ਦੁਨੀਆ ਕਹਿੰਦੀ ਆ ਵੀ ਸਭ ਤੋਂ ਵਧੀਆ ਰਾਜ ਸੀ ਉਹ ਬੀਬੀਸੀ ਨੇ ਜੋ ਸਰਵੇ ਕੀਤਾ ਤੇ ਉਸ ਰਾਜ ਦੇ ਵਿੱਚ 65% ਮੁਸਲਮਾਨ ਭਰਾ ਸੀ 17% ਹਿੰਦੂ ਭਰਾ ਸੀ 11% ਸਿੱਖ ਸੀ ਨਾ ਜੀ ਤੇ ਆਪਾਂ ਉਹਨੂੰ ਕਹਿੰਦੇ ਆ ਦੇਸ਼ ਪੰਜਾਬ ਜਾਂ ਉਹਨੂੰ ਖਾਲਸਾ ਰਾਜ ਵੀ ਕਹਿੰਦੇ ਨੇ ਸਰਕਾਰੀ ਖਾਲਸਾ ਵੀ ਕਹਿੰਦੇ ਸਾਡੀ ਤਾਂ ਉਹ ਭਾਵਨਾ ਇੱਥੇ ਹਿੰਦੂ ਸਿੱਖ ਦਾ ਜੋ ਤੁਸੀਂ ਨਾਨਕ ਨਾਮ ਲੈਵਾ ਗੱਲ ਕਹੀ ਆ ਬਿਲਕੁਲ ਸਿੰਧ ਦੇ ਵਿੱਚ ਮੈਂ ਨਨਕਾਣਾ ਸਾਹਿਬ ਮੈਂ ਵੀ ਜਾ ਕੇ ਆਇਆ ਜਿਹੜੇ ਸਿੰਧ ਦੇ ਲੋਕ ਨੇ ਉਹ ਦੇਖਣ ਨੂੰ ਤੁਹਾਨੂੰ ਮਤਲਬ ਸਿੱਖ ਨਹੀਂ ਲੱਗਦੇ ਦਾੜੀ ਕੇਸ ਨਹੀਂ ਹੈਗੇ ਉਹਨਾਂ ਦੇ ਪਰ ਜਿੰਨਾ ਚਿਰ ਜਿੱਥੇ ਉੱਥੇ ਜਾਂਦੇ ਨੇ ਉਹ ਸਾਰੇ ਸਿੰਧ ਤੋਂ ਆਏ ਲੋਕ ਨਾਨਕ ਨਾਮ ਲੈਵਾ ਨੇ ਜਿਹੜੇ ਉਹ ਇੰਨੀ ਸੇਵਾ ਕਰਦੇ ਨੇ ਜਥੇ ਦੀ ਦਿਨ ਰਾਤ ਲੰਗਰ ਦੇ ਵਿੱਚ ਹੋਰ ਕੀ ਜਿੰਨੀ ਸੇਵਾ ਕਰ ਸਕਦੇ ਨੇ ਉਹਨਾਂ ਨੂੰ ਇਹੀ ਆ ਵੀ ਸਾਡੇ ਹਮਸਾਏ ਨੇ ਮਾਂ ਜਾਏ ਨੇ ਅਸੀਂ ਇੱਕੋ ਮਾਂ ਬੋਲੀ ਕੀ ਹੁੰਦੀ ਆ ਜੀ ਸਾਡੀ ਸਾਂਝੀ ਮਾਂ ਬੋਲੀ ਆ ਦੋਹਾਂ ਦੀ ਇਸ ਕਰਕੇ ਸਾਡੇ ਲਈ ਇਹਦਾ ਵੱਡੇ ਅਰਥ ਨੇ ਤੇ ਉਹਨਾਂ ਅਰਥਾਂ ਦੇ ਪ੍ਰਸੰਗ 'ਚ ਅਸੀਂ ਇਸ ਗੱਲ ਨੂੰ ਅਹਿਮੀਅਤ ਦਿੰਦੇ ਹਾਂ ਤੇ ਦੇਣੀ ਚਾਹੀਦੀ ਆ ਕੋਈ ਬਹਾਨਾ ਨਹੀਂ ਸਾਨੂੰ ਜਿਹੜਾ ਸਾਹਮਣੇ ਆਉਂਦਾ ਮਤਲਬ ਉਹਨੂੰ ਨਿਰਖ ਪਰਖ ਕਰਨੀ ਚਾਹੀਦੀ ਆ ਹਾਂ ਜੇ ਸੱਚਮੁੱਚ ਹੀ ਸਾਨੂੰ ਕੋਈ ਪਾਕਿਸਤਾਨ ਦੀ ਗੱਲ ਗਲਤ ਲੱਗਦੀ ਆ ਸਾਨੂੰ ਕੋਈ ਇਤਰਾਜ਼ ਲੱਗਦਾ ਉਹ ਬਿਲਕੁਲ ਸਾਨੂੰ ਠੀਕ ਤਰੀਕੇ ਦੇ ਨਾਲ ਪਹੁੰਚਾਉਣੀ ਚਾਹੀਦੀ ਆ ਪਰ ਇਹ ਕੀ ਕਰਦੇ ਨੇ ਹੁਣ ਮਾੜੀ ਦੀ ਗੱਲ ਹੋਈ ਆ ਨਵਜੋਤ ਸਿੱਧੂ ਕਿੱਥੇ ਆ ਜੀ ਹੁਣ ਸਿੱਧੂ ਕਿਉਂ ਨਹੀਂ ਬੋਲਦਾ ਜੀ ਜਦੋਂ ਬੋਲਦਾ ਫਿਰ ਕਹਿੰਦੇ ਤੇਰੀ ਹੈਸੀਅਤ ਕੀ ਆ ਤੂੰ ਤਾਂ ਇੱਕ ਵਿਧਾਇਕ ਆ ਜੀ ਤੁਸੀਂ ਵਾਰ ਵਾਰ ਸਿੱਧੂ ਨੂੰ ਟਾਰਗੇਟ ਬਣਾਉਂਦੇ ਕਿਉਂ ਬਣਾਉਂਦੇ ਆ ਕਿਉਂਕਿ ਜੋ ਸਿੱਧੂ ਉਸ ਵੇਲੇ ਬੋਲ ਗਿਆ ਉਹ ਬੋਲਾਂ ਤੋਂ ਇਹਨਾਂ ਨੂੰ ਡਰ ਲੱਗਦਾ ਬਾਰ ਬਾਰ ਸਿੱਧੂ ਨੂੰ ਟਾਰਗੇਟ ਬਣਾਉਂਦੇ ਨੇ ਪਾਕਿਸਤਾਨ ਕੋਈ ਫੈਸਲਾ ਲੈ ਲੈ ਕਹੋ ਜੀ ਹੁਣ ਸਿੱਧੂ ਆਪਦੇ ਯਾਰ ਤੋਂ ਕਰਾਵੇ ਠੀਕ ਜਦੋਂ ਇਹ ਜਦੋਂ ਲੋਕ ਇਹ ਕਹਿੰਦੇ ਸੀ ਵੀ ਸਿੱਧੂ ਤੇ ਇਮਰਾਨ ਦੀ ਯਾਰੀ ਨੇ ਇਹ ਰੰਗ ਲਿਆਉਂਦੇ ਨੇ ਤੁਸੀਂ ਪਿੰਡਾਂ ਦੇ ਵਿੱਚ ਗਏ ਸੀ ਸਰਵੇ ਕਰਨ ਲੋਕਾਂ ਨੂੰ ਪੁੱਛਿਆ ਸੀ ਲਾਂਘੇ ਬਾਰੇ ਉਹ ਕਹਿੰਦੇ ਜਿਉਂਦੇ ਰਹਿਣ ਜੀ ਸਿੱਧੂ ਤੇ ਇਮਰਾਨ ਜਿਨ੍ਹਾਂ ਨੇ ਲਾਂਘਾ ਖੋਲਤਾ ਉਦੋਂ ਤੁਸੀਂ ਕਹਿੰਦੇ ਸੀ ਸਿੱਧੂ ਕੌਣ ਹੁੰਦਾ ਇਹ ਤਾਂ ਸਰਕਾਰਾਂ ਨੇ ਫੈਸਲੇ ਕਰਨੇ ਹੁੰਦੇ ਨੇ ਸਰਕਾਰਾਂ ਇਹ ਕਰਦੀਆਂ ਹੁੰਦੀਆਂ ਸਿੱਧੂ ਕੌਣ ਹੁੰਦਾ ਉਹਦੀ ਕੀ ਹੈਸੀਅਤ ਆ ਸਰਕਾਰਾਂ ਨੇ ਫੈਸਲੇ ਕੀਤੇ ਨੇ ਸਿੱਧੂ ਨੇ ਤਾਂ ਸਰਕਾਰਾਂ ਦੀ ਧੰਨਵਾਦ ਕੀਤਾ ਹੁਣ ਮਾੜੀ ਜੀ ਗੱਲ ਹੁੰਦੀ ਆ ਸਿੱਧੂ ਨੂੰ ਟਾਰਗੇਟ ਫੇਰ ਬਣਾ ਲੈਂਦੇ ਨੇ ਮਾਲੀ ਸਾਹਿਬ ਇੱਕ ਨਰੋਸਰ ਸਿੱਧੂ ਨੇ ਉਦੋਂ ਵੀ ਇਹ ਇਸ਼ੂ ਚੱਕਿਆ ਸੀਗਾ ਜਿਹੜਾ ਤੁਸੀਂ ਵਾਰ ਵਾਰ ਜ਼ਿਕਰ ਕਰਦੇ ਪਏ ਕਿ ਬਾਕੀ ਜਿਹੜੇ ਲਾਂਘੇ ਉਹ ਵੀ ਖੁੱਲ੍ਹਣੇ ਚਾਹੀਦੇ ਆ ਆਰਥਿਕ ਤੌਰ 'ਤੇ ਸਾਨੂੰ ਮਜ਼ਬੂਤੀ ਮਿਲੇਗੀ ਹਲਾਰਾ ਮਿਲੇਗਾ ਹੁਣ ਉਹਨਾਂ ਨੇ ਇੱਕ ਕਿਸਾਨ ਰੈਲੀਆਂ ਦੇ ਵਿੱਚ ਵੀ ਇਹ ਗੱਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਨਰੋਸਰ ਸਿੱਧੂ ਨੇ ਕਿ ਸਾਡਾ ਉਸ ਮੁਲਕ ਨਾਲ ਵਪਾਰ ਖੁੱਲ੍ਹਣਾ ਚਾਹੀਦਾ ਮਾਲੀ ਸਾਹਿਬ ਮੇਰਾ ਸਵਾਲ ਇਹ ਹੈ ਕਿ ਸਿੱਧੂ ਸਾਹਿਬ ਦੇ ਇਸ ਸਵਾਲ ਨੂੰ ਸਿਆਸੀ ਨਜ਼ਰੀਆ ਕੁਛ ਹੋਰ ਤਰੀਕੇ ਨਾਲ ਦੇਖਦਾ ਅਤੇ ਪੰਜਾਬ ਦਾ ਅਰਥਚਾਰਾ ਕਿਸੇ ਹੋਰ ਨਜ਼ਰੀਏ ਨਾਲ ਦੇਖਦਾ ਪਰ ਸਰ ਗੱਲ ਕਿਤੇ ਵੀ ਨਿਬੜਦੀ ਨਹੀਂ ਪਈ ਨਹੀਂ ਠੀਕ ਆ ਜੀ ਮੈਂ ਤੁਹਾਨੂੰ ਇਹ ਕਿਹਾ ਵੀ ਜਦੋਂ ਅਸੀਂ ਕਹਿੰਦੇ ਆ ਇੰਡੀਆ ਇਹ ਯੂਨੀਅਨ ਆਫ ਸਟੇਟਸ ਇਹ ਰਾਜਾਂ ਦਾ ਸੰਘ ਆ ਜੇ ਰਾਜਾਂ ਦਾ ਸੰਘ ਆ ਹਰ ਇੱਕ ਰਾਜ ਦੇ ਆਪਦੇ ਵਿਸ਼ੇਸ਼ ਹਿੱਤ ਵੀ ਨੇ ਵਿਸ਼ੇਸ਼ ਲੋੜਾਂ ਵੀ ਨੇ ਵਿਸ਼ੇਸ਼ ਮੰਗਾਂ ਵੀ ਨੇ ਹਰ ਇੱਕ ਰਾਜ ਦਾ ਆਪਣਾ ਇਤਿਹਾਸ ਆ ਆਪਦਾ ਵਿਰਸਾ ਆਪਦੀਆਂ ਕਦਰਾਂ ਕੀਮਤਾਂ ਨੇ ਆਪਦਾ ਸੱਭਿਆਚਾਰ ਆ ਪੰਜਾਬ ਦਾ ਹੋਰਾ ਬੰਗਾਲ ਦਾ ਹੋਰਾ ਤਾਮਿਲਨਾਡੂ ਦਾ ਹੋਰਾ ਮਹਾਰਾਸ਼ਟਰ ਦਾ ਹੋਰਾ ਸ਼੍ਰੀਲੰਕਾ ਦੇ ਵਿੱਚ ਜੋ ਕੁਛ ਵਾਪਰਦਾ ਤਾਮਿਲਨਾਡੂਆਂ ਨਾਲ ਤਾਮਿਲਨਾਡੂ ਦਾ ਸੰਬੰਧ ਕਿਉਂ ਸਿੱਧਾ ਜੁੜ ਜਾਂਦਾ ਜੀ ਕਿੰਨਾ ਕੁਛ ਹੋਇਆ ਉੱਥੇ ਸੋ ਇਸ ਕਰਕੇ ਸਾਡਾ ਪੰਜਾਬਾਂ ਦਾ ਆਪਸ ਦੇ ਵਿੱਚ ਸੰਬੰਧ ਕਿਉਂ ਨਾ ਹੋਵੇ ਕਿਉਂ ਨਾ ਲਗਾ ਹੋਵੇ ਤੇ ਇਹ ਸਾਡਾ ਲਗਾ ਜਿਹੜਾ ਇਹ ਕਿਸੇ ਭਾਰਤ ਦੇ ਰਾਸ਼ਟਰਵਾਦ ਦਾ ਮਥਾਜ ਕਿਉਂ ਹੋਵੇ ਉਹਦਾ ਗੁਲਾਮ ਕਿਉਂ ਹੋਵੇ ਸਾਡੀਆਂ ਇਹਨਾਂ ਗੱਲਾਂ ਨੂੰ ਭਾਰਤ ਸਰਕਾਰ ਨੂੰ ਜਿਹੜੀਆਂ ਸੂਬਿਆਂ ਦੀਆਂ ਵਿਸ਼ੇਸ਼ ਲੋੜਾਂ ਨੇ ਹਿੱਤ ਨੇ ਜਿਹੜੇ ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਪਾਕਿਸਤਾਨ ਨਾਲ ਸੰਬੰਧਾਂ ਦੇ ਵਿੱਚ ਪੰਜਾਬ ਦੀ ਸੁਣਵਾਈ ਹੋਣੀ ਚਾਹੀਦੀ ਹੈ ਜਦੋਂ ਅਸੀਂ ਫੈਡਰਲ ਢਾਂਚੇ ਦੀ ਗੱਲ ਕਰਦੇ ਹਾਂ ਜਾਂ ਸਿੱਧੂ ਨੇ ਵੀ ਕੱਲ੍ਹ ਕਿਹਾ ਵੀ ਪੰਜਾਬ ਦੇ ਲੋਕਾਂ ਨੂੰ ਕਿਸਾਨਾਂ ਨੂੰ ਜਿਹੜੇ ਪੰਜਾਬ ਤੋਂ ਹੱਕ ਖੋਹੇ ਨੇ ਉਹ ਵਾਪਸ ਕੇਂਦਰ ਤੋਂ ਖੋਹਣੇ ਪੈਣਗੇ ਫੈਡਰਲ ਢਾਂਚੇ ਦੀ ਮੰਗ ਉੱਠ ਰਹੀ ਆ ਚਾਹੇ ਕਈ ਕਾਰਨਾਂ ਕਰਕੇ ਲੋਕ ਬੋਲਦੇ ਨਹੀਂ ਇਸ ਕਰਕੇ ਜਦੋਂ ਫੈਡਰਲ ਢਾਂਚੇ ਦੀ ਗੱਲ ਉੱਠਦੀ ਆ ਤਾਂ ਜਿਹੜੇ ਬਾਰਡਰ ਤੇ ਲੱਗੇ ਹੋਏ ਬਾਰਡਰ ਦੇ ਰਾਜ ਨੇ ਉਹ ਨਾਲ ਦੇ ਦੇਸ਼ਾਂ ਦੇ ਨਾਲ ਕੀ ਸੰਬੰਧ ਨੇ ਉਹਨਾਂ ਦੀ ਪਹੁੰਚ ਉਹਨਾਂ ਦੀ ਸੋਚ ਉਹਨਾਂ ਦੀ ਰਾਏ ਨੂੰ ਹਮੇਸ਼ਾ ਤਰਜੀਹ ਦੇਣੀ ਚਾਹੀਦੀ ਆ ਵਿਦੇਸ਼ ਨੀਤੀ ਦੇ ਵਿੱਚ ਵੀ ਇਹ ਨਹੀਂ ਹੈ
ਕਿ ਦੇਸ਼ ਦੀ ਆਜ਼ਾਦੀ ਦੀ ਲੋੜ ਆ ਸਿੱਖਾਂ ਦੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ, ਅੰਨ ਦੀ ਲੋੜ ਆ ਪੰਜਾਬੀਆਂ ਦੀਆਂ ਕੁਰਬਾਨੀਆਂ, ਇਹਨਾਂ ਨੂੰ ਰਾਸ਼ਟਰਵਾਦ ਦੀ ਲੋੜ ਆ ਫਿਰ ਵੀ ਪੰਜਾਬੀਆਂ ਦੀਆਂ ਕੁਰਬਾਨੀਆਂ। ਪੰਜਾਬ ਨੂੰ ਤਾਂ ਦੇਖੋ, ਪੰਜਾਬ ਨੂੰ ਵੀ ਕੁਝ ਚਾਹੀਦਾ, ਉਹਦੇ ਵੱਲ ਵੀ ਨਿਗਾਹ ਮਾਰੋ, ਪੰਜਾਬ ਦਾ ਵੀ ਇਤਿਹਾਸ ਆ। ਸੋ ਇਹ ਇਸ ਕਰਕੇ ਜੋ ਨਵਜੋਤ ਸਿੰਘ ਸਿੱਧੂ ਗੱਲ ਕਰ ਰਿਹਾ ਉਹ ਠੀਕ ਕਰ ਰਿਹਾ, ਉਹਨੇ ਇੱਕ ਬਦਲਵਾਂ ਖੇਤੀ ਮਾਡਲ ਪੇਸ਼ ਕੀਤਾ। ਮੈਂ ਤਾਂ ਇਹ ਕਹਿਣਾ, ਹੁਣ ਤੁਸੀਂ ਦੇਖੋ ਫਰਕ ਕਿੰਨਾ ਆ ਜਾਂਦਾ। ਮੈਂ ਇਹ ਕਹਿਣਾ ਵੀ ਜਿਹੜਾ ਪੰਜਾਬ ਦਾ ਖੇਤੀ ਮਾਡਲ ਹੈ ਇਹਨੂੰ ਬਦਲਣ ਦੀ ਲੋੜ ਆ। ਝੋਨਾ ਸਾਡੀ ਹੈ, ਝੋਨੇ ਨੇ ਪਰਾਲੀ ਉਹ ਸਾਡੇ ਜਾਨ ਕੱਢ ਰਹੀ ਆ, ਝੋਨਾ ਸਾਡੇ ਪੰਜਾਬ ਦੇ ਪਾਣੀ ਨੂੰ ਖਾ ਰਿਹਾ, ਪਰਾਲੀ ਸਾਡੀ ਜਾਨ ਕੱਢ ਰਹੀ ਆ ਅੱਗੇ। ਸਾਡੀ ਲੋੜ ਇਹਨੂੰ ਹੈ ਨਹੀਂ, ਇਹਨੂੰ ਬਦਲਣ ਲਈ ਜੇ ਅਸੀਂ ਦੂਜੀਆਂ ਚੀਜ਼ਾਂ ਪੈਦਾ ਕਰਨੀਆਂ ਨੇ, ਉਹਨਾਂ ਦੀ MSP ਤੈਅ ਕਰਨੀ ਆ, ਉਹਦੇ ਲਈ ਬਾਰਡਰ ਖੋਲਣਾ ਜ਼ਰੂਰੀ ਆ। ਤੁਸੀਂ ਖਹਿਰਾ ਸਾਹਿਬ ਦੀ ਗੱਲ ਸੁਣ ਲਓ, ਗਾਂਧੀ ਸਾਹਿਬ ਦੀ ਗੱਲ ਸੁਣ ਲਓ, ਉਹ ਕਹਿੰਦੇ ਸਾਡਾ ਵਪਾਰ ਆ ਜਿਹੜਾ ਉਹ ਤਾਂ ਤੁਰਕੀ ਤੱਕ ਹੋਣਾ ਚਾਹੀਦਾ। ਉਹ ਜੇ ਬਦਲਵਾਂ ਮਾਡਲ ਨੂੰ ਸਫਲ ਕਰਨਾ ਤਾਂ ਬਾਰਡਰ ਖੋਲਣ ਦੀ ਮੰਗ ਕਰਨੀ ਚਾਹੀਦੀ ਆ। ਸਿੱਧੂ ਠੀਕ ਡਾਇਰੈਕਸ਼ਨ 'ਚ ਗੱਲ ਕਰ ਰਹੇ ਆ। ਦੂਜੇ ਪਾਸੇ ਤੁਸੀਂ ਕੈਪਟਨ ਦੇਖੋ, ਜੋ ਪੰਜਾਬ ਦੇ ਹਾਲਤ ਨੇ, ਉਹਨਾਂ ਦਾ ਨਾਂ ਲੈ ਕੇ ਉਹ ਪਾਕਿਸਤਾਨ ਦਾ ਡਰਾਮਾ ਦੇ ਰਿਹਾ ਵੀ ਦੇਖੋ ਜੀ ਪੰਜਾਬ ਨੂੰ ਸ਼ਾਂਤ ਕਰੋ, ਨਹੀਂ ਪਾਕਿਸਤਾਨ ਤਾਂ ਦੁਸ਼ਮਣ ਹੈਗੀ ਆ ਜੀ, ਉਹਨੇ ਸ਼ਰਾਰਤਾਂ ਕਰ ਦੇਣੀ ਆ ਜੀ, ਉਹਨੇ ਐਂ ਕਰ ਦੇਣੀ ਆ ਜੀ, ਉਹਨੇ ਵੋ ਕਰ ਦੇਣਾ ਜੀ। ਇੱਕੋ ਗੱਲ ਬਾਰੇ ਅੱਡ ਅੱਡ ਨਜ਼ਰੀਏ ਹੈਗੇ ਨੇ ਜੀ ਪੰਜਾਬ 'ਚ। ਸਿੱਧੂ ਦੀ ਗੱਲ ਨੂੰ ਕੋਈ ਕਿਵੇਂ ਦੇਖਦਾ, ਕੋਈ ਕਿਵੇਂ ਦੇਖਦਾ, ਇਹ 'ਚ ਮਤਭੇਦ ਹੈਗੇ ਨੇ, ਸਿਆਸਤ ਦੇ ਵਿੱਚ ਵੀ ਨੇ, ਲੋਕਾਂ 'ਚ ਵੀ ਨੇ। ਚਲੋ ਮੈਂ ਇੱਕ ਹੋਰ ਛੋਟਾ ਜਿਹਾ ਵਕਫਾ ਲਊਂਗਾ ਮਾਲੀ ਸਾਹਿਬ, ਤੁਸੀਂ ਬੜੇ ਇੰਪੋਰਟੈਂਟ ਪੁਆਇੰਟ ਸਾਡੇ ਨਾਲ ਸ਼ੇਅਰ ਕਰ ਰਹੇ ਹੋ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕੁਝ ਹੋਰ ਸਵਾਲ ਹੋਣਗੇ ਜ਼ਰੂਰ। ਕਰਤਾਰਪੁਰ ਲਾਂਘੇ ਦਾ 1 ਸਾਲ ਪੂਰਾ ਹੋਣ ਤੋਂ ਬਾਅਦ ਵੱਡਾ ਸਵਾਲ ਇਹ ਬਾਕੀ ਰਹਿ ਜਾਂਦਾ ਕਿ ਹਾਸਲ ਕੀ। ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਮਾਲੀ ਸਾਹਿਬ, ਇੱਕ ਮੈਂ ਪ੍ਰੋਜੈਕਟ ਬਾਰੇ ਜ਼ਰੂਰ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੂੰਗਾ, ਜਿਹੜਾ ਇਸ ਪੂਰੇ ਸੰਦਰਭ ਦੇ ਵਿੱਚ ਤਿਆਰ ਕੀਤੇ ਗਏ ਸੀਗੇ। ਲੈਂਡ ਪਾਵਰ ਅਥਾਰਟੀ, ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ, ਜਿਹੜੇ ਇਹਨਾਂ ਨੇ ਸਾਰੇ ਮਿਲ ਕੇ ਮੀਟਿੰਗਾਂ ਕਰਦੇ ਆ, ਟੈਕਨੀਕਲ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ। ਪਾਕਿਸਤਾਨ ਵਾਲੇ ਪਾਸਿਓ ਜਿਹੜਾ ਬ੍ਰਿਜ ਵਾਲਾ ਕੰਮ ਸਰ ਫਿਲਹਾਲ ਅਧੂਰਾ ਪਿਆ, ਇੱਥੋਂ ਵਾਲੇ ਇਹ ਕਹਿ ਰਹੇ ਕਿ ਤਕਰੀਬਨ ਅਸੀਂ ਸਾਰੇ ਕੰਮ ਪੂਰੇ ਕਰ ਲਏ ਆ, ਉਹ ਪ੍ਰੋਜੈਕਟ ਆ ਜਿਹੜੇ ਉਹ ਪ੍ਰੋਜੈਕਟ ਪੂਰੇ ਹੋ ਜਾਣਗੇ, ਜਾਂ ਪ੍ਰੋਜੈਕਟ ਪੂਰੇ ਕਰਕੇ ਇਹ ਦਿਖਾਇਆ ਜਾਊਗਾ ਕਿ ਸਾਡੇ ਵੱਲੋਂ ਸਾਰੀਆਂ ਤਿਆਰੀਆਂ, ਬਸ ਆ ਪੀਸ ਹੀ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਖੋਲ ਨਹੀਂ ਪਾ ਰਹੇ। ਮਾਲੀ ਸਾਹਿਬ, ਨਹੀਂ KP ਜੀ, ਗੱਲ ਇਹ ਆ, ਜੇ ਕੋਈ ਅਧੂਰਾ ਹੈਗਾ ਪਰ ਉਹ ਲਾਂਘਾ ਖੋਲਣ ਦੇ ਵਿੱਚ ਆਉਣ ਜਾਣ 'ਚ ਕੋਈ ਦਿੱਕਤ ਨਹੀਂ, ਇਹਨੂੰ ਹੋਰ ਵਧੀਆ ਕਿੰਨਾ ਬਣਾਇਆ ਜਾ ਸਕਦਾ, ਹੋਰ ਪੂਰਾ ਕਿਵੇਂ ਕੀਤਾ ਜਾ ਸਕਦਾ, ਇਹ ਦੋਹਾਂ ਦੇਸ਼ਾਂ ਦੀਆਂ ਅੱਡ ਅੱਡ ਲੋੜਾਂ। ਪਾਕਿਸਤਾਨ ਆ ਜਿਹੜਾ ਉਹ ਇਹਨੂੰ ਦੁਨੀਆਂ ਦੇ ਸਿੱਖਾਂ ਖਾਤਰ ਇੱਕ ਧਾਰਮਿਕ ਟੂਰਿਜ਼ਮ ਦੇ ਐਂਗਲ ਤੋਂ ਲੈ ਰਿਹਾ, ਉਸ ਤਰ੍ਹਾਂ ਦੁਨੀਆਂ ਦੇ ਲੋਕ ਵੀ ਉੱਥੇ ਇਸ ਪ੍ਰੋਜੈਕਟ ਦੇ ਆਲੇ ਦੁਆਲੇ ਬਹੁਤ ਪੈਸੇ ਦੀਆਂ ਜੋ ਖਬਰਾਂ ਆਉਂਦੀਆਂ ਨੇ ਪੈਸੇ ਖਰਚ ਰਹੇ ਨੇ, ਇੰਗਲੈਂਡ ਵਾਲੇ ਵੀ ਖਰਚ ਰਹੇ ਨੇ, ਨਨਕਾਣਾ ਸਾਹਿਬ 'ਚ ਵੱਡੀਆਂ ਧਰਮਸ਼ਾਲਾ ਵਧੀਆ ਬਣ ਰਹੀਆਂ ਨੇ। ਪਾਕਿਸਤਾਨ ਨੇ ਆਪਣੇ ਪ੍ਰੋਜੈਕਟ ਜਾਰੀ ਰੱਖਣੇ ਨੇ, ਇਹ 'ਚ ਕੋਈ ਰੌਲਾ ਨਹੀਂ, ਉਹ ਕਿੰਨੇ ਸਮੇਂ 'ਚ ਪੂਰੇ ਹੁੰਦੇ ਆ ਵੱਖਰੀ ਗੱਲ ਆ। ਇਹ ਹੁਣ ਜਿਹੜਾ ਤੋਰੀਆ ਤੁਰ ਪਿਆ ਨਾ ਜੀ, ਇਹ ਰੁਕਣ ਵਾਲਾ ਨਹੀਂ। ਨਵਜੋਤ ਸਿੰਘ ਸਿੱਧੂ ਵੀ ਰਾਸ਼ਟਰਵਾਦੀ ਆ, ਉਹ ਕੋਈ ਰਾਸ਼ਟਰ ਵਿਰੋਧੀ ਨਹੀਂ ਹੈ, ਪਰ ਉਹਦਾ ਰਾਸ਼ਟਰਵਾਦ ਇਹ ਆ ਵੀ ਗੁਆਂਢੀ ਮੁਲਕਾਂ ਦੀ ਲੋੜ ਆ, ਗੁਆਂਢੀ ਮੁਲਕ ਅਮਨ ਤੇ ਸ਼ਾਂਤੀ ਦੀ ਲੋੜ ਆ। ਅਰਬਾਂ ਖਰਬਾਂ ਰੁਪਏ ਅਸੀਂ ਖਰਚ ਰਹੇ, ਉਹ ਭੁੱਖਮਰੀ, ਸਿੱਖਿਆ, ਸਿਹਤ ਲਈ ਦੋਹਾਂ ਦੇਸ਼ਾਂ ਨੂੰ ਖਰਚਣ ਦੀ ਲੋੜ ਆ। ਐ ਨੀ ਉਹ ਕੋਈ ਰਾਸ਼ਟਰਵਾਦ ਦੇ ਵਿਰੋਧ ਆ, ਪਰ ਉਹਦਾ ਰਾਸ਼ਟਰਵਾਦ ਆ ਜਿਹੜਾ ਗੁਆਂਢੀਆਂ ਨਾਲ ਅਮਨ ਸ਼ਾਂਤੀ ਤੇ ਆ। ਜਿਹੜਾ ਹੁਣ ਮੋਦੀ ਵਾਲਾ ਰਾਸ਼ਟਰਵਾਦ ਆ, ਇਹ ਛੜ 'ਚ ਬਹਿ ਗਿਆ, ਮੁੜ ਕੇ ਚੀਨ ਨਾਲ ਪੰਗਾ ਪੈ ਗਿਆ, ਪਾਕਿਸਤਾਨ ਨਾਲ ਪਹਿਲੀ ਪੰਗਾ ਪਿਆ ਹੋਇਆ, ਨੇਪਾਲ ਇਹਨਾਂ ਨੂੰ ਅੱਖਾਂ ਵਿਖਾਉਣ ਲੱਗ ਗਿਆ। ਇਸ ਕਰਕੇ ਇਹ ਗੁਆਂਢੀਆਂ ਨਾਲ ਜਿਹੜਾ ਬਿਗ ਬ੍ਰਦਰ ਵਾਲਾ ਐਟੀਟਿਊਡ ਆ ਨਾ ਜੀ, ਜਦੋਂ ਕਿਸੇ ਦੇਸ਼ ਦਾ ਮੁਲਕ ਦਾ ਪ੍ਰਧਾਨ ਮੰਤਰੀ ਇਹ ਕਹੇ ਅਸੀਂ ਦੁਨੀਆਂ ਦੀ ਮਹਾਂਸ਼ਕਤੀ ਬਣਨਾ, ਉਹਦੇ ਵਿੱਚ ਉਹ ਹੰਕਾਰ ਆਉਂਦਾ, ਫਿਰ ਗੁਆਂਢੀਆਂ ਨੂੰ ਐਂ ਸਮਝਦਾ ਜਿਵੇਂ ਤਾਂ ਟਿੱਚ ਮਿੱਚ ਨੇ ਚੀਜ਼ਾਂ ਕੀ ਨੇ ਸਾਡੇ ਸਾਹਮਣੇ, ਫਿਰ ਉਹਨਾਂ ਨਾਲ ਅਮਨ ਸ਼ਾਂਤੀ ਵਾਲਾ ਰਵੱਈਆ ਨਹੀਂ ਆਉਂਦਾ। ਸੋ ਇਸ ਕਰਕੇ ਜਿਹੜੀ ਗੱਲ ਪ੍ਰੋਜੈਕਟਾਂ ਦੀ ਆ, ਇਹ ਗਾਹਾਂ ਤੁਰਨੀਓ ਤੁਰਨੀਆਂ। ਦੇਖੋ ਟਰੰਪ ਆ ਜਿਹੜਾ, ਚਾਹੇ ਰਿਜ਼ਲਟ ਨਹੀਂ ਆਏ ਪਰ ਦੇਖੋ ਕਿਹੜਾ ਲੋਕਾਂ ਨੇ ਉਹਨੂੰ ਲੋਟਣੀਆਂ ਖਵਾਤੀਆਂ, ਜਿਹੜਾ ਰੱਬ ਨੂੰ ਵੀ ਟੱਪ ਸਮਝਦਾ ਸੀ। ਸੋ ਜਿਹੜੀ ਆਵਾਜ਼ੇ ਖਲਕ ਆਵਾਜ਼ੇ ਖੁਦਾ ਨਾ ਜੀ, ਜਦੋਂ ਗੁਰੂ ਨਾਨਕ ਦਾ ਸੰਦੇਸ਼ ਆ ਜਿਹੜਾ ਸਹੀ ਅਰਥਾਂ 'ਚ ਲੋਕਾਂ ਕੋਲੇ ਪਹੁੰਚੂ, ਉਹ ਦੋਹਾਂ ਨਾ ਸਿਰਫ ਪੰਜਾਬ ਜਾਂ ਸਿੱਖਾਂ ਲਈ, ਨਾ ਮੁਲਕਾਂ, ਉਹ ਤਾਂ ਦੁਨੀਆਂ ਦੇ ਵਿੱਚ ਉਹ ਜਿਹੜੀਆਂ ਸੱਚਾਈਆਂ ਨੇ ਵੀ ਕਿਵੇਂ ਜੁੜਨਾ ਚਾਹੀਦਾ, ਕਿਵੇਂ ਰਹਿਣਾ ਚਾਹੀਦਾ, ਕਿਹੋ ਜਿਹੇ ਆਪਸ ਦੇ ਵਿੱਚ ਸੰਬੰਧ ਚਾਹੀਦੇ ਨੇ, ਕਿਵੇਂ ਬਖਰੇਵਿਆਂ ਨੂੰ ਮਾਨਤਾ ਦੇਣੀ ਚਾਹੀਦੀ ਆ, ਕਿਵੇਂ ਆਪਣਾ ਵਿਗਾੜ ਵਿਗਾਨਾ ਸਾਂਢੇ, ਇਹ ਪਹੁੰਚ ਚਾਹੀਦੀ ਆ, ਸਰਬੱਤ ਦੇ ਭਲੇ 'ਚ ਆਪਦਾ ਭਲਾ ਦੇਖਣ ਦੀ ਪਹੁੰਚ ਚਾਹੀਦੀ ਆ। ਇਹ ਆਉਣ ਵਾਲਾ ਸਮਾਂ ਅਮਨ ਸ਼ਾਂਤੀ ਦਾ ਸਮਾਂ, ਜਿਹੜੇ ਕਹਿੰਦੇ ਸੀ ਅਸੀਂ ਦੁਨੀਆਂ ਨੂੰ ਕਬਜ਼ੇ 'ਚ ਲੈਣਾ ਨਾ ਜੀ,
ਹੁਣ ਕਹਿੰਦੇ ਅਮਰੀਕੀਆਂ ਲਈ ਅਮਰੀਕਾ, ਸਾਡੇ ਲਈ ਪਹਿਲ ਅਮਰੀਕਾ, ਬਾਕੀ ਗੱਲਾਂ ਬਾਅਦ ਚ ਨੇ। ਸੋ ਇਹ ਇਸ ਕਰਕੇ ਆਉਣ ਵਾਲਾ ਜਿਹੜਾ ਜੁੱਗਾ ਉਹਦੇ ਵਿੱਚ ਇਹ ਲਾਂਘੇ ਵੀ ਖੁੱਲਣਗੇ, ਇਹ ਪ੍ਰੋਜੈਕਟ ਵੀ ਪੂਰੇ ਹੋਣਗੇ। ਤੇ ਜਿਹੜੀ ਜਿਹੜੀ ਟੋਨ ਤਨੇਰ ਤੇ ਮੋਦੀ ਚੱਲ ਰਿਹਾ ਨਾ ਜੀ, ਜਿਵੇਂ ਇਹਨੇ ਪੱਬਾਂ ਭਾਰ ਇੱਕ ਖੜੇ ਕਰ ਲਿਆ ਇੱਕ ਤਬਕੇ ਨੂੰ, ਇੰਡੀਆ ਨੂੰ ਪਹਿਲਾਂ ਭਾਰਤ ਬਣਾਇਆ, ਫਿਰ ਹਿੰਦੁਸਤਾਨ ਕਹਿਣ ਲੱਗ ਗਏ, ਹੁਣ ਹਿੰਦੂ ਸਾਮਰਾਜ ਦੀਆਂ ਗੱਲਾਂ ਕਰਨ ਲੱਗ ਗਏ। ਸੋ ਇਹ ਜਿਹੜੀ ਸੇਧ ਆ ਨਾ ਜੀ, ਜਿਹੜੀ ਇਹ ਮੁਲਕ ਦੇ ਭਲੇ ਲਈ ਨਹੀਂ, ਨਾ ਹਿੰਦੂਆਂ ਦੇ ਭਲੇ ਲਈ ਆ, ਨਾ ਸਿੱਖਾਂ ਦੇ ਭਲੇ ਲਈ, ਇਹ ਟਕਰਾਅ ਵਾਲੀ ਆ। ਜੇ ਇਹਦਾ ਬਾਹਰ ਟਕਰਾਅ, ਦੇਸ਼ ਦੇ ਅੰਦਰ ਵੀ ਦੇਖੋ ਹਰ ਥਾਂ ਤੇ ਟਕਰਾਅ ਪੈਦਾ ਕਰ ਰਿਹਾ। ਸੋ ਅਮਨ ਤੇ ਸ਼ਾਂਤੀ ਦਾ ਯੁੱਗ ਆ, ਇਹ ਪ੍ਰੋਜੈਕਟ ਪੂਰੇ ਹੋਣਗੇ, ਪਰ ਇਹ ਪ੍ਰੋਜੈਕਟ ਜੇ ਅਧੂਰੇ ਨੇ, ਨਹੀਂ ਬਿਲਕੁਲ ਠੀਕ ਹੈ। ਉਹ ਰਾਵੀ ਦਰਿਆ ਵਾਲਾ ਜਿਹੜਾ ਮਸਲਾ ਹੈਗਾ, ਉਹਦਾ ਤੇਜ਼ ਜਿਹੜਾ ਵਹਾਅ ਪਾਣੀ ਦਾ, ਉਸ ਦੇ ਨਾਲ ਇੱਕ ਹੋਰ ਰਸਤਾ ਤਿਆਰ ਕਰਨ ਦੀ ਵੀ ਕੋਸ਼ਿਸ਼ ਹੈਗੀ ਹੈ। ਮਾਲੀ ਸਾਹਿਬ, ਮੇਰਾ ਸਵਾਲ ਇਹ ਸੀਗਾ, ਜਿਹੜਾ ਤੁਸੀਂ ਰਿਲੀਜੀਅਸ ਟੂਰਿਜ਼ਮ ਦਾ ਜ਼ਿਕਰ ਕਰ ਰਹੇ ਹੋ, ਜਦੋਂ ਇਹ ਸਾਰਾ ਕੁਝ ਖੁੱਲ੍ਹਣਾ ਸੀ, ਉਦੋਂ ਵੱਡੀਆਂ ਵੱਡੀਆਂ ਚੀਜ਼ਾਂ ਕਹੀਆਂ ਗਈਆਂ ਕਿ ਪਾਕਿਸਤਾਨ ਵਾਲੇ ਪਾਸੇ ਵੀ ਅਤੇ ਇੱਧਰ ਵੀ ਹੋਟਲ ਟੂਰਿਜ਼ਮ ਹੈ, ਹੋਰ ਰੇਲ ਆਵਾਜਾਈ ਆ, ਟਰਾਂਸਪੋਰਟ ਸਿਸਟਮ ਹੈ, ਉਸ ਨੂੰ ਹੁਲਾਰਾ ਮਿਲੂਗਾ। ਡੇਰਾ ਬਾਬਾ ਨਾਨਕ ਜਿਹੜਾ ਸਾਡੇ ਵਾਲੇ ਪਾਸੇ ਆ, ਜਿਹਦੇ ਨਾਲ ਜ਼ੀਰੋ ਲਾਈਨ ਹੈਗੀ ਹੈ, ਉਹਦੀ ਡਿਵੈਲਪਮੈਂਟ ਹੋਊਗੀ। ਸਰ ਉੱਥੇ ਇਹੋ ਜਿਹਾ ਕੁਛ ਦੇਖਣ ਨੂੰ ਨਹੀਂ ਮਿਲਿਆ? ਮਾਲੀ ਸਾਹਿਬ, ਇੱਕ ਸਵਾਲ ਤਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਹਲਕਾ ਉੱਥੋਂ ਦੇ ਲੋਕਾਂ ਨਾਲ ਜੁੜਿਆ ਹੋਇਆ, ਦੂਜਾ ਸਵਾਲ ਮੇਰਾ ਇਹ, ਸਰ ਕਈ ਲੋਕਾਂ ਨੇ ਉੱਥੇ ਹੋਟਲ ਆਪਦੇ ਲਾਏ ਚਲਾਏ ਸੀਗੇ, ਕਈ ਹੋਰ ਆਪਦੇ ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤੇ ਸੀਗੇ, ਜਿਵੇਂ ਉਹ ਸਾਰਾ ਵੱਡਾ ਪੂਰਾ ਦਾਇਰਾ ਬਣਾਇਆ ਗਿਆ, ਉਹਨਾਂ ਨੂੰ ਵੀ ਨਿਰਾਸ਼ਾ ਹੱਥ ਲੱਗੀ ਹੈ। ਮੇਰਾ ਸਵਾਲ ਹੈ ਮਾਲੀ ਸਾਹਿਬ, ਉਹਨਾਂ ਲੋਕਾਂ ਨੂੰ ਸਰਕਾਰਾਂ ਕੋਈ ਜਵਾਬਦੇਹ ਹੈ ਜਾਂ ਨਹੀਂ? ਡੇਰਾ ਬਾਬਾ ਨਾਨਕ ਦਾ ਸਵਾਲ ਇਸ ਕਰਕੇ ਹੈ ਕਿ ਡੇਰਾ ਬਾਬਾ ਨਾਨਕ ਦੇ ਬਾਰੋ ਬਾਰ ਹੁਣ ਉੱਥੇ ਸੰਗਤ ਜਿਹੜੀ ਜਾਂਦੀ ਹੈ, ਜਦੋਂ ਜਾਂਦੀ ਸੀ, ਹੁਣ ਫਿਰ ਦੁਬਾਰਾ ਜਾਊਗੀ, ਜਦੋਂ ਉਹ ਜਿਹੜਾ ਰਿਲੀਜੀਅਸ ਟੂਰਿਜ਼ਮ ਹੈ ਬਟਾਲਾ ਦਾ ਜਾਂ ਹੋਰ ਹੈ, ਉਹ ਵੀ ਵਿਕਸਿਤ ਨਹੀਂ ਹੋ ਸਕਿਆ? ਮਾਲੀ ਸਾਹਿਬ, ਤੁਸੀਂ ਉਹਨਾਂ ਸਥਾਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਨਹੀਂ, ਉਹਦੇ ਵਿੱਚ ਕੇਪੀ ਜੀ ਗੱਲ ਇਹ ਆ, ਜਦੋਂ ਤੁਸੀਂ ਜੋ 5000 ਦੀ ਸਮਰੱਥਾ ਉਹਨਾਂ ਨੇ ਕਿਹਾ ਹਰ ਰੋਜ਼ ਆਉਣਾ ਚਾਹੀਦਾ, ਜਦੋਂ ਤੁਸੀਂ ਉਹ ਹੀ ਪੂਰੀ ਨਹੀਂ ਕਰ ਪਾ ਰਹੇ, ਉਹਦੇ ਖਾਤਰ ਸਹਿਲ ਬਣਾਓ। ਦੇਖੋ ਅਕਾਲੀ ਦਲ ਵੀ ਕਹਿ ਰਿਹਾ ਪ੍ਰਕਿਰਿਆ ਸਹਿਲ ਬਣਾਓ, ਈਵਨ ਕਾਂਗਰਸ ਪਾਰਟੀ ਵੀ ਕਹਿ ਰਹੀ ਆ ਪ੍ਰਕਿਰਿਆ ਸਹਿਲ ਬਣਾਓ। ਜੇ ਪੰਜਾਬ ਵਾਲੇ ਤਾਂ ਚਲੋ ਉਸੇ ਦਿਨ ਸਵੇਰੇ ਜਾ ਸਕਦੇ ਨੇ, ਨਹੀਂ ਉਹਨਾਂ ਲੋਕਾਂ ਨੇ ਜਿਹੜੇ ਬਾਹਰੋਂ ਆਉਣਾ, ਪਹਿਲੇ ਦਿਨ ਉਹਨਾਂ ਨੇ ਦਰਬਾਰ ਸਾਹਿਬ ਰਹਿਣਾ, ਫਿਰ ਦਰਬਾਰ ਸਾਹਿਬ ਤੋਂ ਉਹਨਾਂ ਨੇ ਉੱਥੇ ਜਾਣਾ। ਇਹ ਇੱਕ ਸਿਸਟਮ ਤਾਂ ਹੀ ਬਣੂਗਾ ਜੀ ਜੇ ਉਹ ਸਰਕਲ ਨੂੰ ਤੁਸੀਂ ਚਾਲੂ ਕਰਨ ਦੇਵੋਗੇ। ਜਦੋਂ ਸਰਕਲ ਦੇ ਵਿੱਚ ਤੁਸੀਂ ਥਾਂ ਥਾਂ ਤੇ ਅੜਿੱਕੇ ਖੜੇ ਕੀਤੇ ਹੋਏ ਨੇ, ਉਹ ਸਰਕਲ ਆਪਦੇ ਪੂਰੇ ਰਾਹ 'ਚ ਨਹੀਂ ਆਇਆ। ਚਾਹੀਦਾ ਤਾਂ ਇਹ ਸੀ ਵੀ ਹੁਣ ਤੱਕ 5000 ਜਾਣ ਦੇ ਨਾਲ ਨਾਲ ਇਹ ਗਾਹਾਂ ਅੱਗੇ ਗੱਲ ਵੱਧਦੀ ਵੀ ਇਹਨੂੰ ਹੋਰ ਵਧਾਇਆ ਜਾਵੇ। ਤੁਸੀਂ ਜਦੋਂ ਸਾਰਾ ਕੁਛ ਠੱਪ ਕੀਤਾ ਪਿਆ, ਅੱਗੇ ਸੰਭਾਵਨਾ ਅਗਲਿਆਂ ਨੂੰ ਇਹ ਲੱਗਦੀ ਆ ਤੁਹਾਡੀਆਂ ਨੀਤਾਂ ਦੇਖ ਕੇ ਵੀ ਯਾਰ ਕੀ ਕਰਨਗੇ ਕਿਵੇਂ ਕਰਨਗੇ। ਇਸ ਕਰਕੇ ਜਿਹੜੇ ਉੱਦਮੀ ਸੀ ਜਿਨ੍ਹਾਂ ਨੇ ਉੱਥੇ ਇਨਵੈਸਟ ਕਰਨਾ ਸੀ, ਉਹਨਾਂ ਦੇ ਮਨਾਂ 'ਚ ਨਿਰਾਸ਼ਾ ਪੈਦਾ ਹੋਣੀ ਸੁਭਾਵਿਕ ਆ, ਤੇ ਇਹਦੇ ਲਈ ਸਰਕਾਰ ਜ਼ਿੰਮੇਵਾਰ ਆ, ਉੱਦਮੀ ਜ਼ਿੰਮੇਵਾਰ ਨਹੀਂ ਹੈ। ਮਾਲੀ ਸਾਹਿਬ, ਤੁਸੀਂ ਮੋਦੀ ਸਾਹਿਬ ਤੇ ਬੜੇ ਸਵਾਲ ਚੁੱਕੇ, ਇਮਰਾਨ ਖਾਨ ਦੀ ਨੀਤ ਤੇ ਕੋਈ ਸ਼ੱਕ ਨਹੀਂ ਤੁਹਾਨੂੰ? ਨਹੀਂ ਨਹੀਂ, ਦੇਖੋ ਉਹ ਵੱਖਰਾ ਮੁਲਕ ਆ, ਉਹ ਜੋ ਉਹ ਕਹਿ ਰਹੇ ਨੇ ਵੀ ਪਾਕਿਸਤਾਨ, ਦੇਖੋ ਇੱਕ ਦੇਸ਼ ਦੂਜੇ ਦੇਸ਼ ਦੇ ਵਿੱਚ ਦੋਹੇ ਗੜਬੜਾਂ ਕਰਦੇ ਨੇ, ਪਾਕਿਸਤਾਨ ਸਾਡੇ 'ਚ ਗੜਬੜਾਂ ਕਰਦਾ, ਇਹਦਾ ਸਾਹਮਣੇ ਤੱਥ ਹੈ, ਇਹਨੂੰ ਕੋਈ ਮੰਨੇ ਨਾ ਮੰਨੇ। ਈਵਨ ਇਮਰਾਨ ਖਾਨ ਨੇ ਮੰਨਿਆ ਵੀ ਉਹ ਅੱਤਵਾਦ ਆ ਜਿਹੜਾ ਅਸੀਂ ਪਾਲਿਆ ਪੋਸਿਆ, 70,000 ਬੰਦਾ ਉਹਨੇ ਸਾਡਾ ਮਾਰਤਾ, ਸਾਡਾ ਸਭ ਤੋਂ ਵੱਧ ਉਹਨੇ ਨੁਕਸਾਨ ਕੀਤਾ, ਹੁਣ ਸਾਨੂੰ ਅਮਨ ਤੇ ਸ਼ਾਂਤੀ ਦੀ ਲੋੜ ਆ। ਉਹਦੀਆਂ ਨੀਤਾਂ ਤੇ ਤੁਹਾਨੂੰ ਸ਼ੱਕ ਕਰਨਾ ਚਾਹੀਦਾ, ਪਰ ਉਹਦਾ ਠੋਸ ਕਾਰਨ ਹੋਣਾ ਚਾਹੀਦਾ ਵੀ ਉਹ ਆਹ ਸਟੈਪ ਗਲਤ ਲੈ ਰਿਹਾ, ਆਹ ਗਲਤ ਲੈ ਰਿਹਾ, ਆਹ ਗਲਤ ਰਿਹਾ। ਜੇ ਉਹਦੇ ਵੱਲੋਂ ਕੋਈ ਵਿਘਨ ਪਾਇਆ ਜਾ ਰਿਹਾ ਇਸ ਲਾਂਘੇ ਨੂੰ ਖੋਲਣ 'ਚ ਜਾਂ ਇਹਨੂੰ ਸਹਿਲ ਕਰਨ 'ਚ, ਸਾਨੂੰ ਡਟਮਾ ਵਿਰੋਧ ਕਰਨਾ ਚਾਹੀਦਾ, ਪਰ ਸਾਡੇ ਪਾਸੇ ਕਿਉਂਕਿ ਸਾਡੀ ਸਰਕਾਰ ਆ, ਇਸ ਕਰਕੇ ਇਹਦੇ ਬਾਰੇ ਅਸੀਂ ਜ਼ਿਆਦਾ ਸਵਾਲ ਉਠਾ ਸਕਦੇ ਹਾਂ। ਮਾਲੀ ਸਾਹਿਬ, ਇੱਕ ਆਖਰੀ ਸਵਾਲ ਕਰਨਾ ਚਾਹੂੰਗਾ, ਬਹੁਤ ਸੰਖੇਪ ਵਿੱਚ ਜਵਾਬ ਦਿਓ, ਕਰਤਾਰਪੁਰ ਲੰਘ ਦਾ ਇੱਕ ਸਾਲ ਹਾਸਲ ਕੀ ਹੋਇਆ? ਦੇਖੋ ਹਾਸਲ ਤਾਂ ਇਹ ਹੋਇਆ ਵੀ ਜਿਹੜੀ ਸਿੱਲ ਸੀ, ਜਿਹੜਾ ਜਮੂਦ ਸੀ, ਉਹ ਟੁੱਟਿਆ, ਇੱਕ ਵਾਰ ਰਾਹ ਖੁੱਲਿਆ, ਠੀਕ ਆ। ਇਹਦੇ ਪ੍ਰਤੀ ਰਵੱਈਆ ਜਿਹੜਾ ਦੋਹਾਂ ਸਰਕਾਰਾਂ ਦਾ ਹੋਰ ਵਧੀਆ ਹੋਣਾ ਚਾਹੀਦਾ, ਹੋਰ ਸਹਿਲ ਹੋਣਾ ਚਾਹੀਦਾ। ਬਹਾਨੇਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਜਿਹਨੇ ਨਵੀਆਂ ਚੁਣੌਤੀਆਂ ਸਾਨੂੰ ਪੇਸ਼ ਕੀਤੀਆਂ ਨੇ, ਪਰ ਇਹ ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ। ਸੋ ਜੋ ਅੜਿੱਕੇ ਖੜੇ ਕੀਤੇ ਜਾ ਰਹੇ ਨੇ ਉਹਨਾਂ ਬਾਰੇ ਪੂਰੇ ਸਤਿਕਾਰ ਨਾਲ, ਅਮਨ ਸ਼ਾਂਤੀ ਨਾਲ ਇਹ ਆਵਾਜ਼ ਬੁਲੰਦ ਕਰਨ ਦੀ ਲੋੜ ਆ। ਦੋਹਾਂ ਦੇਸ਼ਾਂ 'ਚ ਅਮਨ ਤੇ ਭਾਈਚਾਰੇ ਦੀ, ਬਾਰਡਰ ਖੋਲਣ ਦੀ, ਅਮਨ ਤੇ ਸ਼ਾਂਤੀ ਦੀ ਲੋੜ ਆ। ਤਾਂ ਕਿ ਉਹੀ ਗੱਲ ਮੈਂ ਕਹਿਣਾ ਜਿਹੜੀ ਨਵਜੋਤ ਸਿੱਧੂ ਨੇ ਕਿਹਾ ਸੀ, ਦੁਨੀਆਂ 'ਚ ਸਭ ਤੋਂ ਵੱਡਾ ਭਾਰ ਕੀ ਹੁੰਦਾ? ਉਹ ਹੁੰਦਾ
ਜਦੋਂ ਜਵਾਨ ਪੁੱਤ ਦੀ ਲਾਸ਼ ਬਾਪ ਦੇ ਮੋਢੇ ਤੇ ਹੁੰਦੀ ਆ ਤੇ ਇਹ ਜਿਹੜਾ ਸਾਡਾ ਟਕਰਾਅ ਇਹ ਦੋਹਾਂ ਪਾਸੇ ਮਾਵਾਂ ਬਾਪਾਂ ਤੇ ਬਹੁਤ ਵੱਡਾ ਭਾਰ ਪਾ ਰਿਹਾ। ਠੀਕ ਆ ਅਸੀਂ ਕਹਿ ਦਿੰਦੇ ਹਾਂ ਸ਼ਹੀਦ ਹੋ ਗਿਆ ਦੇਸ਼ ਲਈ, ਇਹ ਹੋ ਗਿਆ, ਉਹ ਇੱਕ ਵੱਡਾ ਪ੍ਰਸੰਗ ਆ, ਮੈਂ ਉਹਦੇ ਬਾਰੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਸਾਨੂੰ ਇਹ ਜਿਹੜਾ ਸਾਡੇ ਮਾਪਿਆਂ ਨੂੰ ਬਜ਼ੁਰਗਾਂ ਨੂੰ ਭਾਰ ਮੁਕਤ ਕਰਨਾ ਚਾਹੀਦਾ, ਅਮਨ ਤੇ ਸ਼ਾਂਤੀ ਦੀ ਲੋੜ ਆ, ਮੈਂ ਤਾਂ ਇਹ ਕਹਿਣਾ ਚਾਹੁੰਦਾ। ਚਲੋ ਬਹੁਤ ਧੰਨਵਾਦ ਮਲਵਿੰਦਰ ਸਿੰਘ ਮਾਲੀ ਤੁਹਾਡਾ। ਸ਼ੁਕਰੀਆ। ਮਾਲੀ ਸਾਹਿਬ ਨੇ ਬਹੁਤ ਉੱਤਮ ਵਿਚਾਰ ਰੱਖੇ ਆ, ਪਰ ਇੱਕ ਗੱਲ ਵਾਰ ਵਾਰ ਉਹ ਕਹਿ ਰਹੇ, ਅਮਨ ਸ਼ਾਂਤੀ ਭਾਈਚਾਰਕ ਸਾਂਝ, ਬਾਬੇ ਨਾਨਕ ਦਾ ਫਲਸਫਾ ਇਹੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹੀ ਕਿਹਾ ਸੀਗਾ, ਸਰਬੱਤ ਦਾ ਭਲਾ ਮੰਗੀਏ, ਜੋ ਸਰਬੱਤ ਦਾ ਭਲਾ ਅਸੀਂ ਮੰਗਦੇ ਹਾਂ ਫਿਰ ਹਾਸਲ ਕੀ ਹੈ ਉਹ ਸਾਨੂੰ ਸਮਝ ਆ ਜਾਊਗਾ। ਹਾਸਲ ਕੀ ਹੈ ਇਹ ਸਿਆਸਤ ਨੂੰ ਕਿੰਨਾ ਸਮਝ ਆਉਂਦਾ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਪੰਜਾਬ ਦੇ ਲੋਕਾਂ ਨੂੰ ਇੱਧਰ ਅਤੇ ਉੱਧਰ ਅਤੇ ਨਾਨਕ ਨਾਮ ਲੇਵਾ ਸੰਗਤ ਨੂੰ ਇਹ ਸਮਝ ਆ ਗਿਆ ਕਿ ਇਹ ਲਾਂਘਾ ਇੱਥੇ ਹੀ ਰੁਕਣ ਵਾਲਾ ਨਹੀਂ। ਆਸ਼ਾਵਾਦੀ ਸੋਚ 'ਤੇ ਸਾਨੂੰ ਧਾਰਨੀ ਬਣਨਾ ਪਵੇਗਾ, ਇਹ ਲਾਂਘੇ ਦੇ ਨਾਲ ਹੋਰ ਲਾਂਘੇ ਵੀ ਖੁੱਲ੍ਹਣ ਕਿ ਸਾਡਾ ਵਿਰਸਾ, ਸਾਡਾ ਸੱਭਿਆਚਾਰ, ਸਾਡਾ ਪੰਜਾਬੀ ਭਾਈਚਾਰਾ, ਸਾਡੀ ਬੋਲੀ, ਇਸ ਦੀਆਂ ਸਾਂਝਾਂ ਪੈਣਗੀਆਂ ਅਤੇ ਇਹ ਸਾਂਝਾਂ ਨੂੰ ਬਰਕਰਾਰ ਰੱਖਣਾ, ਕੜੱਤਣ ਤੋਂ ਪਾਸੇ ਰਿਹਾ ਕਰੋ। ਮੈਂ ਵੀ ਇਹੀ ਕੋਸ਼ਿਸ਼ ਕਰਦਾ, ਪਰ ਇਹ ਸਿਆਸਤ ਨੂੰ ਕੌਣ ਸਮਝਾਵੇ, ਸਿਆਸੀ ਉਡੀਕੇ ਤੁਹਾਡੇ ਅੱਗੇ ਆਉਣਗੇ, ਪਰ ਤੁਸੀਂ ਬਾਬੇ ਨਾਨਕ ਦੇ ਰਾਹ 'ਤੇ ਚੱਲਣਾ, ਮੈਂ ਤਾਂ ਇਹੀ ਤਾਕੀਦ ਕਰਦਾ। ਬਹੁਤ ਧੰਨਵਾਦ।